ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਵੀਕਐਂਡ ਰਿਹਾ ਸਾਰਿਆਂ ਦਾ? ਗੋਲਡ ਇਨਵੈਸਟਮੈਂਟ ਬਾਰੇ ਕੀ ਦੱਸੀਏ? ਗੋਲਡ ਹੱਲੇ ਬਹੁਤ ਪ੍ਰੈਸ਼ਰ 'ਚ ਆ। ਗੋਲਡ ਹੱਲੇ ਵੀ ਕਾਫੀ ਡਾਊਨ ਆ, ਪਰ ਲੌਂਗ ਟਰਮ ਓਬਵੀਅਸਲੀ ਗੋਲਡ ਵਿਲ ਜੰਪ ਆਊਟ ਫਰੋਮ ਦਿਸ ਜ਼ੋਨ। ਪਰ ਐਟ ਦਾ ਮੋਮੈਂਟ 1900 ਤੋਂ ਥੱਲੇ ਜਿੰਨੇ ਚਿਰ ਇਹਦੀ ਪ੍ਰੋਬਲਮ ਐਵਰੀਬਾਡੀ ਸਟਰਗਲਿੰਗ ਵਿਦ। That is something need to be watched. ਸੋ ਜਿਹੜਾ ਹੁਣ ਆਪਣਾ ਆਉਣ ਵਾਲਾ ਵੀਕ ਆ, ਓਬਵੀਅਸਲੀ ਲਾਸਟ ਵੀਕ 'ਚ ਤਾਂ ਆਪਾਂ ਨੂੰ ਪਤਾ ਹੀ ਆ ਕਿ ਲਾਸਟ ਵੀਕ ਗੂਗਲ ਦੀਆਂ ਅਰਨਿੰਗਸ ਆਈਆਂ ਸੀਗੀਆਂ, ਫੇਸਬੁੱਕ ਦੀਆਂ ਆਈਆਂ ਸੀ, ਐਮਾਜ਼ਨ ਦੀਆਂ ਆਈਆਂ ਸੀ। ਉਹ ਜਿਹਦੇ ਕਰਕੇ ਮੇਨਲੀ ਦ ਫੇਸਬੁੱਕ ਕਰਕੇ, ਜਿਹਦੇ ਕਰਕੇ ਸਾਰੀ ਮਾਰਕੀਟ ਫੇਰ ਅੰਡਰ ਪ੍ਰੈਸ਼ਰ ਚੱਲ ਗਈ ਸੀਗੀ। ਤਾਂ I think we had around 1.5% rise in the market last week, S&P 500 'ਚ, ਤੇ NASDAQ 2.4% ਸਮਥਿੰਗ ਲੱਗਦਾ। ਤੇ ਜਿਹੜਾ ਡਾਓ ਜੋਨ ਸੀ, ਜਿਹੜੀ ਇੰਡਸਟਰੀਅਲ ਇੰਡੈਕਸ ਆ, ਉਹਦੇ 'ਚ ਅਰਾਊਂਡ 1% ਇੰਕਰੀਜ਼ ਹੋਇਆ ਸੀ। ਸੋ ਗ੍ਰੀਨ ਇਜ਼ ਗ੍ਰੀਨ, ਚਾਹੇ ਥੋੜਾ ਹੋਵੇ ਚਾਹੇ ਜ਼ਿਆਦਾ ਹੋਵੇ, ਇਫ ਯੂ ਡੂ ਟ੍ਰੇਡਿੰਗ, it helps you, with making money. That's the main thing. Let me just get this. ਜਿਹੜੀਆਂ ਮੇਨ ਚੀਜ਼ਾਂ ਧਿਆਨ ਰੱਖਣ ਵਾਲੀਆਂ ਆ ਸਾਰਿਆਂ ਨੂੰ ਜ਼ਿਆਦਾ, ਓਬਵੀਅਸਲੀ ਇੱਕ ਤਾਂ ਅਮਰੀਕਾ ਦੀ CPI ਰਿਪੋਰਟ ਆ। ਕਿਉਂਕਿ ਆਪਾਂ ਦੇਖਿਆ ਕਿ ਇਹਨੇ ਜਿੱਦਾਂ ਜੋਬ ਰਿਪੋਰਟ ਦੇ ਵਿੱਚ 4,67K ਜੋਬਾਂ ਐਡ ਹੋਈਆਂ ਸੀਗੀਆਂ, ਜਿਹੜੀਆਂ ਬਹੁਤ ਸਰਪ੍ਰਾਈਜ਼ਿੰਗ ਸੀਗੀਆਂ ਬੇਸਿਕਲੀ, ਕਿਉਂਕਿ ਬਹੁਤ ਸਾਰੇ ਐਨਲਿਸਟ ਇਹੀ ਕਹਿ ਰਹੇ ਸੀ ਕਿ ਜੋਬ ਰਿਪੋਰਟ ਨੈਗੇਟਿਵ ਹੋਣੀ ਆ। ਦ ਵੇ ਕੋਵਿਡ ਵਧਿਆ ਆ ਅਮਰੀਕਾ ਦੇ ਵਿੱਚ, ਕਾਫੀ ਜ਼ਿਆਦਾ ਲੋਕੀ ਸਿੱਖ ਤੇ ਆ ਜੇ ਇਟ ਸਰਪ੍ਰਾਈਜ਼ਿਸ। ਉਹਦੇ ਨਾਲ ਕੀ ਹੋਇਆ ਕਿ ਡਾਲਰ ਸਟਰੋਂਗ ਹੋ ਗਿਆ ਤੇ ਉਹਨੇ ਗੋਲਡ ਕ੍ਰੈਸ਼ ਕਰਤਾ। ਤੇ it did help a lot with all that. ਸੋ ਜਿਹੜਾ CPI ਆ, CPI ਕੋਰ CPI ਰਿਪੋਰਟ ਆਉਣੀ ਆ ਥਰਸਡੇ ਨੂੰ, ਮਾਰਕੀਟ ਓਪਨ ਹੋਣ ਤੋਂ ਪਹਿਲਾਂ। ਸੋ ਅਰਾਊਂਡ ਆਈ ਥਿੰਕ 0.5% ਜਿਹੜੇ ਐਨਲਿਸਟ ਆ ਐਕਸਪੈਕਟ ਕਰਦੇ ਆ। I think 7.3% year on year expectation on that. ਤੇ ਸੋ ਇਹਦੀ ਵੀ ਇਹੀ ਆ ਕਿ ਜਿਹੜੀ ਸਾਰਿਆਂ ਨੂੰ ਜ਼ਿਆਦਾ CPI ਦੀ ਰਿਪੋਰਟ ਦਾ ਜਿਹੜਾ ਕੰਸਰਨ ਆ ਇੰਟਰਸਟ ਰੇਟ ਦਾ ਆ, ਕਿ ਸਾਰੇ ਇਹੀ ਮੇਨ ਇਹੀ ਮੰਨਿਆ ਜਾਂਦਾ ਕਿ ਫੈਡ ਜਿਹੜੀ ਆ ਉਹ 4 ਵਾਰੀ ਇੰਟਰਸਟ ਰੇਟ ਇਨਕਰੀਜ਼ ਕਰੇਗੀ ਇਸ ਸਾਲ in 2022। ਬਟ ਨਾਓ ਅਕੋਰਡਿੰਗ ਟੂ ਜਿੰਨੇ ਵੀ CPI ਰਿਪੋਰਟਸ ਆਈਆਂ ਹਲੇ ਤੱਕ, ਲਾਸਟ ਮੰਥ ਦੀ ਜਾਂ ਪ੍ਰੀਵੀਅਸਲੀ ਜਿੰਨਾ ਮੰਥ ਦਾ ਟ੍ਰੈਂਡ ਤੁਰਿਆ ਹੋਇਆ ਆ, ਉਹਦੇ ਹਿਸਾਬ ਨਾਲ ਦੇ ਸੇਇੰਗ ਇਟਸ ਨਾਟ ਜਸਟ ਇਨਕਰੀਜ਼ ਆਫ ਇੰਟਰਸਟ ਰੇਟ, ਇਟ ਵਿਲ ਬੀ ਅ ਬਿਗ ਇਨਕਰੀਜ਼ ਆਫ ਇੰਟਰਸਟ ਰੇਟ। ਸੋ ਜੇ ਬਹੁਤ ਵੱਡਾ ਜਿੱਦਾਂ 50 ਬੇਸਿਸ ਪੁਆਇੰਟ ਹਾਈਕ ਹੋ ਗਈ ਮਾਰਚ ਦੇ ਵਿੱਚ, ਮੀਨਸ 0.5% ਇੰਟਰਸਟ ਰੇਟ ਵੱਧ ਗਿਆ, that's going to take the hell out of market. ਬਹੁਤ ਜ਼ਿਆਦਾ ਮਾਰਕੀਟ ਦੇ ਉੱਤੇ ਉਹਦਾ ਅਸਰ ਹੋਣਾ ਆ। ਸੋ ਸਾਰਿਆਂ ਨੂੰ ਜ਼ਿਆਦਾ ਵੱਡਾ ਡਰ ਇਹੀ ਆ ਕਿ ਹੁਣ ਜਿਹੜਾ ਮਾਰਕੀਟ ਦੇ ਵਿੱਚ ਇੰਟਰਸਟ ਰੇਟ ਹੋਣਾ ਆ, ਇਟ ਵਿਲ ਬੀ ਦ ਬਿਗ ਵਨ। ਸੋ ਜਿਹੜੀ ਆਹ CPI ਰਿਪੋਰਟ ਹੈ ਥਰਸਡੇ, ਤੇ ਜਿਹੜੀ ਮਾਰਚ ਦੀ CPI ਰਿਪੋਰਟ ਆ, ਹੋਪ ਵੀ ਵਿਲ ਗੈਟ ਚਾਂਸ ਟੂ ਕਵਰ ਅਪ ਮਾਰਚ ਦੀ CPI ਰਿਪੋਰਟ ਐਜ਼ ਵੈਲ। ਪਰ ਜੇ ਮਾਰਚ ਦੀ CPI ਰਿਪੋਰਟ ਕਰਨ ਤੋਂ ਪਹਿਲਾਂ ਇੰਟਰਸਟ ਰੇਟ ਹਾਈਕ ਹੋ ਗਿਆ, ਦੈਟਸ ਡਿਫਰੈਂਟ ਸਟੋਰੀ। ਪਰ ਐਕਸਪੈਕਟਡ ਇਹ ਆ ਕਿ they will somewhere 0.25 to 0.5 ਜਦੋਂ 50 ਬੇਸਿਸ ਪੁਆਇੰਟ ਜਿਹਨੂੰ ਕਹਿੰਦੇ ਹੁੰਦੇ ਆ, they can increase the interest. ਸੋ ਉਹਦੇ ਨਾਲ ਇਹੀ ਆ ਕਿ ਜਦੋਂ ਇੰਟਰਸਟ ਵਧਿਆ, ਲੋਨ ਮਹਿੰਗੇ ਹੋ ਜਾਣੇ ਆ। ਜਿੰਨੀਆਂ ਵੀ ਇਨਵੈਸਟਮੈਂਟ ਫਰਮਸ ਜਾਂ ਫਾਈਨੈਂਸ਼ੀਅਲ ਕੰਪਨੀਆਂ ਆ ਜਿਨ੍ਹਾਂ ਦੀ ਇਨਵੈਸਟਮੈਂਟਸ ਆ ਕੀਤੀਆਂ ਹੋਈਆਂ ਸਟਾਕ ਦੇ ਵਿੱਚ, ਦੇ ਗੋਇੰਗ ਟੂ pull their investments out. So that will be doing a panic selling in the market. So ਸਾਰਿਆਂ ਦਾ ਬੈਸਟ ਇਹੀ ਆ ਕਿ ਹੁਣ ਜਿਹੜਾ ਟਾਈਮ ਆ ਮਾਰਕੀਟ ਦਾ, it might be not a great time still ਹੱਲੇ ਵੀ, ਕਿਉਂਕਿ ਹੱਲੇ ਵੀ ਰਸ਼ੀਆ ਦਾ ਜਿਹੜੀ ਯੂਕਰੇਨ ਦੀ ਟੈਨਸ਼ਨ ਆ ਉਹ ਵੀ ਚੱਲਦੀ ਪਈ ਆ। ਮੈਂ ਹੁਣੇ ਨਿਊਜ਼ ਪੜ੍ਹਦਾ ਸੀਗਾ, ਉਹਦੇ ਵਿੱਚ ਉਹੀ ਆਉਂਦਾ ਪਿਆ ਕਿ
war can still go ahead between Russia and Ukraine, but there are still political solutions available. ਪਰ ਬਾਕੀ ਅਮਰੀਕਾ ਵਾਲੇ ਤੁਹਾਨੂੰ ਪਤਾ ਹੀ ਆ ਕਿ ਉਹ ਕੰਮ ਘੱਟ ਕਰਦੇ ਹੁੰਦੇ, ਡਰਾਉਂਦੇ ਜ਼ਿਆਦਾ ਹੁੰਦੇ ਆ. ਸੋ there's quite a lot of news coming out from America ਕਿ war can happen, but it is what it is. ਆਪਾਂ ਉਹਨੂੰ ਕੁਛ ਨਹੀਂ ਚੇਂਜ ਕਰ ਸਕਦੇ ਆ. only thing ਆਪਾਂ ਇਹ ਕਰ ਸਕਦੇ ਆ ਕਿ keep update yourself and make the money. And that's all we can do. Trading ਕਰਦੇ ਆ ਤਾਂ you make money both ways. You make money markets going down, you make money markets going up. So either way we can do make money. So next thing is earnings. So very crucial week ਹੈ earnings ਦਾ. ਇੱਕ ਤਾਂ actually let me get that out. ਜਿਹੜੀਆਂ ਮੇਨ ਕੰਪਨੀਆਂ ਦੀ ਮੈਂ ਤੁਹਾਨੂੰ ਦੱਸ ਦਿੰਦਾ ਆ. ਇੱਕ ਤਾਂ ਸਾਈਮਨ ਪ੍ਰੋਪਰਟੀ ਗਰੁੱਪ ਆ, SPG ਆ, ਉਹਨਾਂ ਦੀ earnings ਹੋਣੀਆਂ. Pfizer ਦੀਆਂ earnings ਹੋਣੀਆਂ, Peloton ਦੀਆਂ earnings ਹੋਣੀਆਂ, Lyft ਦੀਆਂ earnings ਹੋਣੀਆਂ, Disney ਦੀਆਂ earnings ਹੋਣੀਆਂ, Uber, Twitter. Now keep an eye on Twitter because ਜਿੱਦਾਂ Snap ਦੇ ਵਿੱਚ increment ਹੋਇਆ because of the change in a new Apple policy. ਉਹਦੇ ਕਰਕੇ ਥੋੜਾ ਜਿਹਾ ਸੋਸ਼ਲ ਮੀਡੀਆ ਜਿਹੜੀਆਂ ਕੰਪਨੀਆਂ ਉਹਨਾਂ ਨੂੰ ਥੋੜੀ ਜਿਹੀ ਰਿਲੀਫ ਮਿਲੀ ਆ. ਸੋ Twitter will be one of them as well. So that's AstraZeneca, Cloudflare ਤੇ Expedia holiday firm ਆ. ਸੋ ਸਾਨੂੰ ਪਤਾ ਕਿ ਹੁਣ holiday ਲੋਕੀ ਜਾਣ ਲੱਗ ਪਏ ਆ. ਥੋੜੇ ਜਿਹਾ ਪਹਿਲਾਂ ਨਾਲੋਂ ਲੋਕਡਾਊਨ ਨਾਲੋਂ ਪਹਿਲਾਂ ਕਾਫੀ ਜ਼ਿਆਦਾ ਲੋਕੀ ਹੁਣ holiday book ਕਰ ਰਹੇ ਆ. Even I'm going holiday as well. So people are booking holidays now. International travel is opening now. So that will help Expedia to claim some lost momentum in the market. So ਉਹਦੇ ਨਾਲ ਜਿਹੜੀ ਰਿਕਵਰੀ ਕਰਨ ਦੀ ਮਿਲੂਗੀ. ਉਹ ਤੋਂ ਇਲਾਵਾ ਜਿਹੜੀ ਮੈਂ ਤੁਹਾਨੂੰ ਦੱਸਦਾ ਜਿਹੜੀਆਂ ਮੇਨ ਕੰਪਨੀਆਂ ਸਾਰਿਆਂ ਨਾਲੋਂ ਵੱਡੀਆਂ Cabot, Monday after market ਉਹਨਾਂ ਦੀ ਆਉਣੀ ਆ. Tuesday before market, sorry, this is not the right one, sorry, that's the one. So Monday Amgen ਆ, ਚੈਗ ਵਾਲਿਆਂ ਦੀਆਂ, Hasbro, Tenet Health is quite good as well, Simon. ਉਹ ਤੋਂ ਇਲਾਵਾ Tuesday Peloton ਦੀਆਂ ਆ, Pfizer ਦੀਆਂ ਆ, Lyft ਦੀਆਂ ਆ earnings Tuesday, Spirit, Volvo line, ਇਹ ਸਾਰੀਆਂ Tuesday ਆ. ਉਹ ਤੋਂ ਇਲਾਵਾ Wednesday ਹੈਗੀ Disney ਦੀਆਂ. ਤੇ ਆਹ ਜਿਹੜੀ ਕੰਪਨੀ ਮੈਂ ਤੁਹਾਨੂੰ ਦੱਸਣ ਲੱਗਾ ਨਾ, ਜਿਹੜੀ ਇਹਨਾਂ ਦੀਆਂ Wednesday earnings ਹੋਣੀਆਂ, ਇਹ ਕੰਪਨੀ ਕਾਫੀ ਵੱਡੀ in terms of ਹੈਲਥ ਸੈਕਟਰ ਦੇ ਵਿੱਚ. USA ਦੀਆਂ ਸਾਰਿਆਂ ਨਾਲੋਂ ਵੱਡੀਆਂ ਹੈਲਥ ਕੰਪਨੀਆਂ ਦੇ ਵਿੱਚੋਂ ਆ. ਇਟਸ ਕਾਲਡ CVS Health. I think I would go big on this for company Monday. The reason ਮੇਰੇ ਵੱਲੋਂ ਇਹ ਹੈ ਕਿ ਇੱਕ ਤਾਂ ਕੋਵਿਡ ਦੀ ਜਿਹੜੀ ਹਾਲੇ ਵੀ ਡਿਮਾਂਡ ਆ ਬਹੁਤ ਜ਼ਿਆਦਾ ਆ. PPE ਸਪਲਾਈ ਦੀ ਡਿਮਾਂਡ ਬਹੁਤ ਜ਼ਿਆਦਾ ਆ. ਟੈਸਟ ਜਿਹੜੇ ਕੋਵਿਡ ਦੇ ਟੈਸਟ ਹੁੰਦੇ ਆ ਉਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਆ ਹਾਲੇ ਵੀ. ਸੋ CVS Health ਜਿਹੜੀ ਹੈ ਸਾਰਿਆਂ ਨਾਲੋਂ ਵੱਡੀ ਸਪਲਾਇਰ ਹੈ USA ਦੀ. ਸੋ ਇਹਦੀ earnings already they've been doing quite well over the pandemic. So ਇਹ ਇਹਨਾਂ ਦਾ ਹੁਣ ਦੇਖਣ ਵਾਲਾ ਆ. I would say this, like ਜਿੱਦਾਂ ਮੈਂ ਲਾਸਟ ਵੀਕ ਤੁਹਾਨੂੰ ਦੱਸਿਆ ਸੀਗਾ Exxon Mobil, ਤੁਹਾਨੂੰ ਦੱਸਿਆ ਸੀ ਲਾਸਟ ਟਾਈਮ ਜਦੋਂ ਮੈਂ ਲਾਸਟ ਵੀਕ ਸੇਮ ਟਾਈਮ ਮੈਂ ਆਨਲਾਈਨ ਹੋਇਆ ਸੀ, ਮੈਂ ਤੁਹਾਨੂੰ ਦੱਸਿਆ ਕਿ I will be concentrating on Exxon Mobil, and Exxon Mobil is the highest ever they achieved highest ever share price actually last week. So congratulations ਜਿਨ੍ਹਾਂ ਨੇ ਵੀ ਬਾਈ ਕੀਤਾ ਸੀ Exxon Mobil. ਤੇ ਇਸ ਵੀਕ ਦਾ ਜਿਹੜਾ ਸਾਰਿਆਂ ਨੂੰ ਵੱਡਾ ਮੇਰਾ ਟਾਰਗੇਟ ਹੈ, yes it's CVS Health. ਤੇ ਉਸ ਤੋਂ ਇਲਾਵਾ Uber ਦੀਆਂ ਵੀ earnings ਆਉਣੀਆਂ Wednesday, ਤੇ Tuesday ਆਉਣੀਆਂ Coca-Cola ਦੀਆਂ, Affirm ਦੀਆਂ ਆਉਣੀਆਂ, Datadog ਦੀਆਂ ਆਉਣੀਆਂ, Kellogg's, PepsiCo, Twitter, Upwork, Zillow. ਇਹ ਸਾਰਿਆਂ ਨੇ Tuesday ਨੇ. ਤੇ Friday ਨਹੀਂ ਮੈਨੂੰ ਪਤਾ Friday ਕਿਹੜੀਆਂ earnings ਆ. There is a company Friday ਵੀ ਇੱਕ ਦੋ ਹੈਗੀਆਂ ਕੰਪਨੀਆਂ, ਪਰ ਮੈਨੂੰ ਨਹੀਂ ਉਹਦਾ ਪਤਾ ਹੈਗਾ. ਬਟ ਸਾਰਿਆਂ ਨਾਲੋਂ ਜ਼ਿਆਦਾ ਜਿਹੜੀ ਚੀਜ਼ ਆ, ਜੇ if somebody is holding AT&T, that's the something I would be getting rid out of my portfolio.
ਕਿਉਂਕਿ ਮੇਰੇ ਕੋਲ AT&T ਬਹੁਤ ਪੁਰਾਣਾ ਪਿਆ ਆ, ਸੋ ਇਟਸ ਇਨ ਕੁਆਇਟ ਹੈਵੀ ਗਰੋਥ, ਪਰ ਮੈਨੂੰ ਲੱਗਦਾ ਕਿ ਹੁਣ AT&T ਦਾ ਟਾਈਮ ਖਤਮ ਹੋ ਗਿਆ ਮਾਰਕੀਟ ਦੇ ਵਿੱਚੋਂ, ਸੋ I will be getting rid of AT&T stock this week, and rather whatever I'm selling AT&T for, I will be buying CBS Health. So ਇਹ ਮੇਰਾ ਸਾਰਿਆਂ ਨਾਲੋਂ ਵੱਡਾ ਟਾਰਗੇਟ ਹੋਏਗਾ ਇਸ ਵੀਕ ਦਾ। ਦੋਨੇ ਉਹ ਤੋਂ ਇਲਾਵਾ ਬਾਕੀ ਤਾਂ ਜਿੱਦਾਂ ਟ੍ਰੇਡਿੰਗ ਆਉਂਦੀ ਹੁੰਦੀ ਹੈ ਰਾਤ ਨੂੰ, every day we pick 1-2 companies and we deal according to ਜਿੱਦਾਂ ਉਹਨਾਂ ਦੀਆਂ earnings ਆਉਣੀਆਂ ਆ। ਪਰ CBS Health, I will be targeting big time. That's one thing I can say. ਉਹ ਤੋਂ ਇਲਾਵਾ ਜਿਹੜੇ ਮੇਰੇ ਹੋਰ ਇਸ ਵੀਕ ਮੈਂ ਮੰਡੇ ਹੁਣ ਜਿਹੜੇ ਸ਼ੇਅਰ ਬਾਏ ਕਰਨੇ ਆ, ਮੈਂ ਕਾਫੀ ਰਿਸਰਚ ਕੀਤੀ ਆ। ਇੱਕ ਤਾਂ CBS Health ਆ, ਇੱਕ Coinbase ਆ, ਮੈਂ ਦੁਬਾਰਾ ਬਾਏ ਕਰਨ ਲੱਗਾ। Coinbase ਮੇਰੇ ਕੋਲ ਆਲਰੇਡੀ ਕਾਫੀ ਹੈਗਾ ਆ, ਪਰ Coinbase ਰੀਸੈਂਟਲੀ ਕ੍ਰੈਸ਼ ਹੋ ਗਿਆ ਸੀ, ਸੋ ਆਈ ਐਮ ਇਨ ਲਾਸ। ਦ ਬਿਗ ਰੀਜ਼ਨ ਆਮ ਬਾਇੰਗ Coinbase, ਇੱਕ ਤਾਂ ਬਿਟਕੋਇਨ ਦੀ ਪ੍ਰਾਈਸ ਰਿਕਵਰ ਹੋ ਗਈ ਆ, ਦੂਜਾ obviously ਮਾਈਨਿੰਗ ਕੰਪਨੀਆਂ ਐਂਡ ਆਲ ਦੈਟ, ਦੇ ਸ਼ੋਇੰਗ ਪਿਓਰ ਪ੍ਰੋਫਿਟਸ ਐਟ ਦ ਮੋਮੈਂਟ, ਸੋ ਜਿੰਨੀਆਂ ਵੀ ਇਹਨਾਂ ਦੀ ਅਰਨਿੰਗਸ ਆ, ਸੋ ਦੇ ਵਿਲ ਬੀ ਹੈਲਪਿੰਗ ਅਸ ਕੁਆਇਟ ਲੌਟ। ਸੋ Coinbase ਡੈਫੀਨਿਟਲੀ ਆਈ ਵਿਲ ਬੀ ਐਵਰੇਜਿੰਗ ਇਟ ਡਾਊਨ। ਤੇ ਉਹ ਤੋਂ ਇਲਾਵਾ ਜਿਹੜਾ ਸਾਰਿਆਂ ਨਾਲ ਇੱਕ ਟੌਪ ਸਟਾਕ ਮੈਂ ਤੁਹਾਨੂੰ ਦੱਸਦਾ, ਮਾਰਵਲ ਇਹ ਸੈਮੀਕੰਡਕਟਰ ਕੰਪਨੀ ਆ। $65 ਬਿਲੀਅਨ ਦੀ ਕੰਪਨੀ ਆ ਇਹ, ਕਿਉਂਕਿ ਸੈਮੀਕੰਡਕਟਰ ਦੇ ਵਿੱਚ ਆਪਾਂ ਨੂੰ NVIDIA AMD ਤਾਂ ਪਤਾ ਹੀ ਆ, ਤਾਇਵਾਨ ਸੈਮੀਕੰਡਕਟਰ ਵੀ ਪਤਾ ਆ, ਪਰ ਜਿਹੜੀਆਂ 2-3 ਕੰਪਨੀਆਂ ਇਦਾਂ ਦੀਆਂ ਜਿਹੜੀਆਂ ਐਕਚੁਅਲੀ ਹਿਡਨ ਆ, ਮੀਨਸ not hidden, they are quite big companies, ਕਾਫੀ ਲੋਕਾਂ ਨੇ own ਆ, ਪਰ ਆਪਾਂ ਬਹੁਤ ਜ਼ਿਆਦਾ ਕਦੀ ਉਹਨਾਂ ਕੰਪਨੀ ਬਾਰੇ ਗੱਲ ਨਹੀਂ ਕੀਤੀ ਐਕਚੁਅਲੀ। ਉਹਨਾਂ ਚੋਂ ਮਾਰਵਲ ਆ, MRVL, ਉਸ ਤੇ ਦੂਜੀ ਹੈਗੀ ਆ ਮੈਕਮ, ਮੈਕਮ ਕੰਪਨੀ ਹੈ, ਇਹਦਾ ਟਿਕਰ ਹੈਗਾ MTSI। ਇਹ ਵੀ ਸੈਮੀਕੰਡਕਟਰ ਕੰਪਨੀ ਆ। ਇਹ ਬਹੁਤ ਛੋਟੀ ਕੰਪਨੀ ਆ, ਪਰ ਇਹ ਕਿਉਂਕਿ ਇਹਨਾਂ ਦੀਆਂ ਆਪਣੀਆਂ ਮਾਈਨਸ, ਨਾਟ ਮਾਈਨਸ, ਦੇ ਗॉट देयर ओन रॉ मटेरियल, they are one of the biggest employers actually in semiconductor sector। ਤੇ ਜਿਹੜੀ ਮੈਕਮ ਆ, ਇਟਸ ਕੁਆਇਟ ਗੁੱਡ ਕੰਪਨੀ ਟੂ ਇਨਵੈਸਟ ਇਨ। ਇਹਨਾਂ ਦਾ ਸਟਾਕ ਵੀ ਬਹੁਤ ਜ਼ਿਆਦਾ ਮਹਿੰਗਾ ਨਹੀਂ ਹੈਗਾ। ਸੋ ਮਾਰਵਲ, ਮੈਕਮ ਐਂਡ ਇੱਕ ਹੈਗੀ ਆ On2 Innovation। On2 Innovation ਉਹ ਇਦਾਂ ਦੀ ਕੰਪਨੀ ਹੈ ਜਿਹੜੀ ਇਹਨਾਂ ਨੂੰ ਪ੍ਰੋਸੈਸ, ਜਿਹੜਾ ਕੰਟਰੋਲ ਇਕੁਇਪਮੈਂਟ ਪ੍ਰੋਸੈਸ ਹੁੰਦਾ ਸੈਮੀਕੰਡਕਟਰ ਕੰਪਨੀ ਨੂੰ, ਉਹ ਪ੍ਰੋਵਾਈਡ ਕਰਦੀ ਆ, ਕਿਉਂਕਿ ਸੈਮੀਕੰਡਕਟਰ ਦੀ ਡਿਮਾਂਡ ਬਹੁਤ ਜ਼ਿਆਦਾ ਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੀਆਂ ਵੀ ਕੰਪਨੀਆਂ ਰਿਲੇਟਡ ਟੂ ਸੈਮੀਕੰਡਕਟਰ ਆ, ਦੇ ਵਿਲ ਗੈਟ obviously ਬਿਗ ਆਰਡਰਸ ਐਨੀਵੇ, ਪਰ ਜਿਹੜੀਆਂ ਕੰਪਨੀਆਂ ਸੈਮੀਕੰਡਕਟਰ ਦੀ ਪ੍ਰੋਸੈਸਿੰਗ ਦੇ ਵਿੱਚ ਹੈਲਪ ਕਰਦੀਆਂ, ਟੈਸਟਿੰਗ ਦੇ ਵਿੱਚ ਹੈਲਪ ਕਰਦੀਆਂ, ਉਹਨੂੰ ਪ੍ਰੋਸੈਸ ਕੰਟਰੋਲ, ਕੁਆਲਿਟੀ ਕੰਟਰੋਲ ਦੇ ਵਿੱਚ ਹੈਲਪ ਕਰਦੀਆਂ, those companies stock will be in demand as well। So ਇਸ ਸਾਲ I would say this year will be not EV stock, it will be semiconductor and banking sector stock। ਸੋ ਜੇ ਤੁਸੀਂ ਬਿਗ ਬੈਟ ਕਰਨੀ ਆ, ਬਿਗ ਬਾਏ ਕਰਨੀ ਆ ਇਸ ਸਾਲ, ਦੋ ਤਰ੍ਹਾਂ ਦੀਆਂ ਕੰਪਨੀਆਂ ਮੈਂ ਤੁਹਾਨੂੰ ਦੱਸੂਗਾ। ਕਿ ਇੱਕ ਤਾਂ ਸੈਮੀਕੰਡਕਟਰ ਕੰਪਨੀਆਂ ਆ, we all know NVIDIA, AMD, Taiwan Semiconductor। So now this Marvel and Macom, both of them are quite good companies। So I never bought the Marvel ਦੇ ਸ਼ੇਅਰ ਮੈਂ ਸ਼ਾਇਦ ਇੱਕ ਦੋ ਵਾਰੀ ਬਾਏ ਕੀਤੇ ਹੋਗੇ, ਪਰ only for trading। So this is the first time I will be, buying more। So then On2, it will be a new addition to my stock as well। So On2, I will be adding some more as well। Coin also, CVS Health also। So 5 ਸਟਾਕ ਹੈ ਜਿਹੜੇ ਇਸ ਵੀਕ ਮੇਰੇ ਟਾਰਗੇਟ ਦੇ ਉੱਤੇ ਐਕਚੁਅਲੀ। ਤੇ ਉਸ ਤੋਂ ਇਲਾਵਾ ਮਾਰਕੀਟ ਅਰਨਿੰਗਸ ਹੋ ਗਈਆਂ ਆਪਣੀਆਂ। ਹਾਂ, ਇੱਕ ਹੈਗੀ ਆ ਓਬਵੀਅਸਲੀ, ਇਹ ਉਹ ਕੰਪਨੀਆਂ ਜਿਹੜੀਆਂ ਜਿੱਦਾਂ ਅਰਨਿੰਗਸ ਤੇ ਇਹਨਾਂ ਦੀਆਂ ਆਉਣੀਆਂ ਆ, ਪਰ ਇਹ ਉਹ ਕੰਪਨੀਆਂ ਜਿਹੜੀਆਂ ਮੈਂ ਤੁਹਾਨੂੰ ਦੱਸਣ ਲੱਗਾ, ਜਿਹੜੀਆਂ ਇਨਫਲੇਸ਼ਨ ਦੇ ਨਾਲ ਬਹੁਤ ਜ਼ਿਆਦਾ ਹੈਲਪ ਹੋਣੀ ਇਹਨਾਂ ਦੀ ਕੰਪਨੀਆਂ ਦੀ ਗਰੋ ਹੋਣ ਦੀ। ਦ ਸਿੰਪਲ ਰੀਜ਼ਨ ਇਜ਼ ਇਨਫਲੇਸ਼ਨ, ਹਾਈ ਕਾਸਟ ਮੀਨਸ ਦੇ ਇਨਕਰੀਜ਼ਿੰਗ ਦ ਪ੍ਰਾਈਸਿਸ ਫॉर देयर ਪ੍ਰੋਡਕਟ। ਇਹ ਸਪਲਾਈ ਕੰਪਨੀਆਂ ਆ, ਕਿਉਂਕਿ ਇਹਨਾਂ ਦਾ ਜਿੰਨੀ ਵੀ ਵਾਈਡ ਸਪਰੈਡ ਇਨਫਲੇਸ਼ਨ ਆ, ਉਹਨਾਂ ਦੇ ਜਿੱਦਾਂ ਵੀ ਸਾਈਨ ਹੋਵੇ, ਚਾਹੇ ਈਜ਼ ਹੋਣੀ ਹੈ ਇਨਫਲੇਸ਼ਨ, ਚਾਹੇ ਨਹੀਂ ਹੋਣੀ, ਪਰ ਇਹ ਕੰਪਨੀ ਜਿਹੜੀਆਂ ਆ ਸਾਰਿਆਂ ਨਾਲੋਂ ਜ਼ਿਆਦਾ ਬੈਨੀਫਿਟ ਜਿਹੜੀਆਂ ਲਊਗੀਆਂ ਇਨਫਲੇਸ਼ਨ ਦੇ ਜ਼ੋਨ ਦੇ ਵਿੱਚੋਂ। ਇੱਕ ਤਾਂ ਹੈਗੀ ਆ ਟਾਈਸਨ ਫੂਡ, ਇਹਨਾਂ ਦੀ ਅਰਨਿੰਗਸ ਆਉਣੀਆਂ ਆ ਮੰਡੇ ਨੂੰ ਪ੍ਰੀ ਮਾਰਕੀਟ ਨਾ, ਟਾਈਸਨ ਫੂਡ। ਦੂਜੀ ਹੈਗੀ ਆ ਸਿਸਕੋ, SYY। ਸੌਰੀ ਗਾਇਸ, ਮੈਂ ਇੱਕ ਮਿੰਟ ਡਰਿੰਕ ਲੈ ਕੇ ਆਇਆ, ਮੇਰਾ ਗਲਾ ਸੁੱਕੀ ਜਾਂਦਾ।
ਉਹ ਤੋਂ ਇਲਾਵਾ ਹੈਗੀ ਆ ਇਸ ਕੰਪਨੀ ਕਾਲਡ Centene, ਆਈ ਡੋਨਟ ਨੋ ਹਾਊ ਟੂ ਪ੍ਰੋਨਾਂਸ ਇਟ, ਇਹਦਾ ਟਿਕਰ ਹੈਗਾ CNC। ਇਹ ਵੀ ਸਪਲਾਈ ਕੰਪਨੀ ਆ। CVS ਹੈਲਥ ਤਾਂ ਆਪਾਂ ਆਲਰੇਡੀ ਗੱਲ ਕਰ ਚੁੱਕੇ, ਇਹ ਵੀ ਸਪਲਾਈ ਕੰਪਨੀ ਐਕਚੁਅਲੀ CVS ਹੈਲਥ, ਜਿਹੜੀ ਕੋਵਿਡ ਨਾਲ ਰਿਲੇਟਡ ਮਟੀਰੀਅਲ ਸਪਲਾਈ ਕਰਦੀ ਆ। ਇੱਕ ਤਾਂ ਮਿੱਤਲ MT, ਜਿਹੜੀ ਸਟੀਲ ਕੰਪਨੀ ਆ obviously, Coca-Cola, that's another company to target, PepsiCo, that's another company to target, Cleveland Cliffs, CLF ਜਿਹੜਾ ਇਹਨਾਂ ਦਾ ਟਿਕਰ ਆ, so that's another company to target next week, and Enbridge, ਇਹਨਾਂ ਦੀ ਫਰਾਈਡੇ ਇਹ ਕੰਪਨੀ ਸੀ ਜਿਹੜੀ ਮੈਂ ਚੇਤੇ ਭੁੱਲ ਗਿਆ ਸੀ, Enbridge, ਇਹਨਾਂ ਦੀਆਂ ਫਰਾਈਡੇ ਆ ਰਹੀਆਂ, Cleveland ਤੇ Enbridge। ਇਹ ਦੋ ਕੰਪਨੀਆਂ ਕਾਫੀ ਵਧੀਆ ਆ। ਉਹ ਤੋਂ ਇਲਾਵਾ ਜਿਹੜੀ ਮੇਨ ਚੀਜ਼ ਆ ਆਪਾਂ ਨੂੰ ਮਾਰਕੀਟ ਦੇ ਵਿੱਚ ਦੇਖਣ ਦੀ ਨੈਕਸਟ ਵੀਕ ਹੈਗੀ ਆ, ਰਸ਼ੀਆ ਤੇ ਯੂਕਰੇਨ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਐਕਸਪਲੇਨ ਕੀਤਾ, ਨਿਊਜ਼ ਪੜ੍ਹਦਾ ਸੀ ਹੁਣੇ ਮੈਂ, ਤਾਂ ਨਿਊਜ਼ ਦੇ ਵਿੱਚ ਇਹੀ ਆਇਆ ਕਿ there is a still possibility Russia Ukraine war can happen। ਇਹਨਾਂ ਨੇ ਰਸ਼ੀਆ ਵਾਲੇ ਨੇ they built up 70% necessary force to invade Ukraine, so ਇਹਨਾਂ ਦੀ ਜਿਹੜੀ normal force ਹੁੰਦੀ ਹੈ 70% ਜ਼ਿਆਦਾ force ਉਹਦੇ ਨਾਲੋਂ ਇਹਨਾਂ ਨੇ already Ukraine ਦੇ border ਦੇ ਉੱਤੇ ਲਾਤੀ ਆ। so there is a big activity happening as well from last few days, so which is bit worrying it in terms of not Ukraine only ਪਰ Europe ਵਾਲਿਆਂ ਲਈ ਵੀ as well, because ਇੱਕ ਤਾਂ ਇਹ oil price ਤੇ hit ਕਰੂਗੀ ਜੇ war ਹੋ ਗਈ, so means oil prices will go really skyrocket। so already oil ਜਿਹੜਾ ਹੈ $90 ਬੈਰੀਅਰ ਤੋਂ ਉੱਪਰ ਜਾ ਚੁੱਕਾ ਆ। so that can ਕੋਈ ਵੀ ਛੋਟੀ ਜਿਹੀ ਵੀ ਭਾਵੇਂ incident ਹੋ ਜਾਵੇ, ਭਾਵੇਂ ਛੋਟਾ ਜਿਹਾ ਕੁਛ ਵੀ ਹੋ ਜਾਵੇ, it will be increasing the oil prices very high। ਤੇ ਦੂਜਾ ਹੈਗਾ ਨੈਚੁਰਲ ਗੈਸ, ਕਿਉਂਕਿ ਰਸ਼ੀਆ ਜਿਹੜਾ ਆ ਉਹ ਨੈਚੁਰਲ ਗੈਸ ਦਾ ਸਾਰਿਆਂ ਨਾਲੋਂ ਵੱਡਾ ਸਪਲਾਇਰ ਆ। ਸੋ ਜੇ ਰਸ਼ੀਆ ਦੀ ਵਾਰ ਦੀ ਡਿਕਲੇਰੇਸ਼ਨ ਹੋ ਜਾਂਦਾ ਜਾਂ ਕੋਈ ਵੀ ਇਨਸੀਡੈਂਟ ਹੋ ਜਾਂਦਾ ਰਸ਼ੀਆ ਯੂਕਰੇਨ ਦੇ ਬਾਰਡਰ ਤੇ, ਆਈ ਥਿੰਕ ਗੈਸ ਐਂਡ ਫਿਊਲ ਪ੍ਰਾਈਸਿਸ ਵਿਲ ਬੀ ਦ ਫਰਸਟ ਵਨ ਟੂ ਗੋ ਸਕਾਈ ਰੌਕਟ। ਸੋ ਇਹ ਦੋ ਚੀਜ਼ਾਂ ਮਾਰਕੀਟ ਦੇ ਵਿੱਚ ਨੈਕਸਟ ਵੀਕ ਦੇਖਣੀਆਂ ਪੈਣੀਆਂ ਕਿ ਕੀ ਹੋ ਰਿਹਾ। ਸੋ ਮੇਕ ਸ਼ੋਰ ਕੀਪ ਯੂਰ ਆਈਜ਼ ਅਰਾਊਂਡ ਨਿਊਜ਼। ਤੇ ਉਹ ਤੋਂ ਇਲਾਵਾ ਜਨਰਲੀ ਜਿਹੜਾ ਨੈਕਸਟ ਵੀਕ ਦਾ ਟ੍ਰੈਂਡ ਹੈ, ਆਪਾਂ ਦੇਖਿਆ ਕਿ ਲਾਸਟ ਵੀਕ ਓਬਵੀਅਸਲੀ ਜਾਂ ਫੇਸਬੁੱਕ ਦੇ ਓਬਵੀਅਸਲੀ ਅਰਨਿੰਗਸ ਦੇ ਕਰਕੇ ਜਿੰਨਾ ਮਾਰਕੀਟ ਨੂੰ ਦੁਬਾਰਾ ਧੱਕਾ ਲੱਗਾ ਸੀਗਾ। so that's bit ਹਲੇ ਵੀ not just Netflix, I think obviously PayPal, Netflix and Meta, obviously Facebook, so ਇਹ ਤਿੰਨ ਕੰਪਨੀਆਂ ਜਿਹੜੀਆਂ ਸਾਰਿਆਂ ਨਾਲੋਂ ਟੌਪ ਦੀਆਂ ਕੰਪਨੀਆਂ, because they all missed the earnings, they all had a faults in their earnings, so ਉਹਦੇ ਕਰਕੇ ਇਹਨਾਂ ਨੇ ਨੈਸਟੈਕ ਦਾ ਸਟਾਕ ਜਿਹੜਾ ਨੈਸਟੈਕ ਦਾ ਇੰਡੈਕਸ ਹੈ ਕਾਫੀ ਹਿੱਟ ਕੀਤਾ। ਸੋ ਮਾਰਕੀਟ ਹੱਲੇ ਵੀ ਬਹੁਤ ਜ਼ਿਆਦਾ ਰਿਕਵਰ ਨਹੀਂ ਹੋਈ ਹੈਗੀ। ਸੋ there will be movement in the market next week, ਪਰ ਬਹੁਤ ਜ਼ਿਆਦਾ ਮੂਵਮੈਂਟ ਨਹੀਂ ਹੋਏਗੀ। it won't be recovering at high pace, ਜਿੱਦਾਂ ਕਈ ਵਾਰ ਹੁੰਦਾ ਨਾ ਕਿ ਡਿਪ ਹੋਣ ਤੋਂ ਬਾਅਦ ਰਿਕਵਰ ਹੋਣ ਲੱਗ ਪੈਂਦੀ ਮਾਰਕੀਟ ਬਹੁਤ ਹਾਈ ਪੇਸ ਦੇ ਉੱਤੇ। it doesn't look like this time it will happen, so that's something obviously ਸਾਨੂੰ ਨਿਗਾਹ ਰੱਖਣੀ ਪੈਣੀ ਆ ਜੋ ਵੀ ਹੁੰਦਾ ਮਾਰਕੀਟ ਦੇ ਵਿੱਚ, ਸਪੈਸ਼ਲੀ ਰਸ਼ੀਆ ਯੂਕਰੇਨ, ਹਨਾ। ਉਹ ਤੋਂ ਇਲਾਵਾ RBI ਦਾ ਜਿਹੜਾ 3 day ਪਾਲਿਸੀ ਮੀਟਿੰਗ ਆ ਉਹ ਦੇਖਣੀ ਪੈਣੀ ਆ। when is the RBI meeting? yeah, so RBI repurchase rate at 4% through the mixed views. yeah, so ਇਹ ਬੇਸਿਕਲੀ ਇਹਨਾਂ ਨੇ ਰੀਪਰਚੇਜ਼ ਰੇਟ ਜਿਹੜਾ ਇਹਨਾਂ ਦਾ 4% ਤੇ ਸੈੱਟ ਆ। ਸੋ ਉਹਦੇ ਉੱਤੇ ਇਹਨਾਂ ਦੀ ਮੀਟਿੰਗ ਆ 3 ਦਿਨ ਦੀ। ਸੋ that will be something ਉਹ ਦੇਖਣ ਵਾਲੀ ਹੋਣੀ ਆ। ਉਹ ਤੋਂ ਇਲਾਵਾ Riksbank's announcement Thursday. Riksbank is trying to keep current policy parameter unchanged. Okay, ਇਹਦਾ ਤਾਂ ਕੁਛ ਨਹੀਂ ਹੈਗਾ। USA CPI
ਪਤਾ ਹੀ ਆ ਆਪਾਂ ਨੂੰ ਕਿ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਐਕਸਪਲੇਨ ਕਰਕੇ ਹਟਿਆ ਕਿ ਅਮਰੀਕਾ ਦਾ ਸੀਪੀਆਈ ਉਹ ਤੋਂ ਇਲਾਵਾ ਮੈਨੂੰ ਕੁਛ ਇਕਨੋਮਿਕ ਕੈਲੰਡਰ ਦੇ ਵਿੱਚ ਕੁਛ ਖਾਸ ਦੀਦਾ ਨਹੀਂ ਹੈਗਾ। ਫਰਾਈਡੇ ਯੂਕੇ ਦੀ ਜੀਡੀਪੀ ਐਸਟੀਮੇਟ ਆਉਣੇ ਆ। Expectations are for December GDP print to show contraction of minus 0.5%, minus 0.5% month on month versus 0.9% expansion seen in November. So they basically expecting ki obviously GDP is February, so January ਦੀਆਂ figures ਹੋਣੀਆਂ। So generally England ਦੀ GDP slow ਹੀ ਹੋਣੀ ਆ ਕਿਉਂਕਿ ਕ੍ਰਿਸਮਸ ਸੇਲਾਂ ਤੋਂ ਬਾਅਦ ਜਿਹੜੀ ਆ ਜਨਵਰੀ ਦੇ ਵਿੱਚ ਸੇਲਾਂ ਹੁੰਦੀਆਂ ਜਾਂ ਜਨਵਰੀ ਦੇ ਵਿੱਚ ਸੇਲਸ ਹੁੰਦੀਆਂ ਬਹੁਤ ਡ੍ਰੌਪ ਹੋ ਜਾਂਦੀਆਂ। ਸੋ ਉਹਦੇ ਕਰਕੇ I don't expect much to happen. I think it will be less than expected. ਇਹ ਮੈਂ ਕਹਿ ਸਕਦਾ ਹਾਂ। ਹਾਂ, ਇੱਕ ਹੋਰ ਆ ਰਸ਼ੀਆ ਦਾ ਸੈਂਟਰਲ ਬੈਂਕ, ਉਹਨਾਂ ਦਾ ਵੀ CBR ਰੇਟ ਡਿਸੀਜਨ ਆਉਣਾ ਆ। So ਉਹਨਾਂ ਦਾ expected ਹੈ ਕਿ they can increase interest rate as well. So I don't know if you hold any Russian stocks or anything relevant to Russian investments. So that can get affected as well. ਉਹਦੇ ਤੋਂ ਇਲਾਵਾ market ਦੇ ਵਿੱਚ I can't see anything. There's nothing much positive in the market. Yeah, I can't really see ਉਹ ਤਾਂ ਕ੍ਰਿਪਟੋ ਮਾਰਕੀਟ ਆ। ਓਨਲੀ ਥਿੰਗ ਆਈ ਵੁੱਡ ਸੇ ਇਜ਼ ਮੈਂ ਗਰੁੱਪ ਦੇ ਵਿੱਚ ਸ਼ੇਅਰ ਕੀਤੀਆਂ ਸੀ 2-3 ਨਿਊਜ਼ ਜਿਹਦੇ ਕਰਕੇ ਕ੍ਰਿਪਟੋ ਮਾਰਕੀਟ ਥੋੜੀ ਰਿਕਵਰ ਕੀਤੀ ਸੀਗੀ। but the only thing I would say is this is temporarily related to NASDAQ. ਸੋ NASDAQ ਦੇ ਵਿੱਚ ਜੰਪ ਆਉਣ ਦੇ ਨਾਲ ਅਰਨਿੰਗਸ ਦੇ ਨਾਲ ਉਹਦੇ ਵਿੱਚ ਵੀ ਥੋੜਾ ਜਿਹਾ ਜੰਪ ਆ ਗਿਆ ਸੀ ਕ੍ਰਿਪਟੋ ਦੇ ਵਿੱਚ ਵੀ। ਸੋ ਕ੍ਰਿਪਟੋ ਹੈਜ਼ ਬੀਨ ਸਟੱਡੀ ਓਵਰ ਦ ਵੀਕਐਂਡ। ਮੈਂ ਦੇਖਿਆ ਨਹੀਂ ਬਿਟਕੋਇਨ ਕਿੰਨਾ ਆ ਹਲੇ। Let me see. Yeah, so it's been 41,000, so which is good news actually, to be honest. ਪਰ ਮੇਰੇ 10 ਬਾय ਆਰਡਰ 10 ਬਿਟਕੋਇਨ ਦਾ ਧਰਿਆ ਰਹਿ ਗਿਆ। ਮੈਂ 36,000 ਤੇ ਲਾਇਆ ਸੀ। I missed that chance to get on board that time. ਮੇਰਾ ਹੱਲੇ ਵੀ ਐਕਚੁਅਲੀ ਮੈਂ ਤੁਹਾਨੂੰ ਦੱਸਣਾ ਮੇਰਾ ਹੱਲੇ ਵੀ ਬਾय ਆਰਡਰ ਉਹਦੇ ਲੱਗਾ ਪਿਆ। ਬਾय ਲਿਮਿਟ 36,684 ਤੇ ਲਾਇਆ ਸੀ। ਮੈਂ ਸੋਚਿਆ ਸੀ ਮੈਂ ਕਿਹਾ ਚੱਲ ਇੰਨੇ ਕੁ ਤੇ ਠੀਕ ਆ, I will pick up 10 Bitcoin ਕਿ but it didn't come back. It just gone up. But I still expect Bitcoin to drop. Maybe hope this is just a temporary recovery. ਦੇਖਦੇ ਹਾਂ। ਪਰ ਜੇ ਨਾ ਵੀ ਹੋਇਆ ਤਾਂ still got 5 Bitcoins at 39,000, nearly 40,000 ਤੇ ਬਾਈ ਕੀਤੇ ਆ। So they're giving me around 1,100, 455 average profit on each Bitcoin. ਉਹ ਤੋਂ ਇਲਾਵਾ XRP ਦੀ ਵੀ obviously ਥੋੜਾ ਜੰਪ ਆਇਆ। mostly all cryptos actually is average ਸਾਰੀ ਜਿੰਨੀ ਵੀ crypto market ਆ ਸਾਰੀ ਦੇ ਵਿੱਚ ਜੰਪ ਆਇਆ ਹੋਇਆ। so which is a good sign actually. ਪਰ let's hope not for long term. Let's hope not to get too excited. That's the only thing. ਹਾਂਜੀ, ਸ਼ੀਬਾ ਇਨੂ ਚ ਵੀ ਆਇਆ। Okay, I haven't seen that Peloton news to be honest. So I will have a look. Palantir or Peloton? Neo is a good buy. ਤਿੰਨੇ EV ਸਟਾਕ ਜਿਹੜੇ ਆ ਨਵੀਆਂ ਕੰਪਨੀਆਂ ਆ। Neo ਬਲ 4 EV ਕੰਪਨੀਆਂ 5 6 EV ਕੰਪਨੀਆਂ ਆ। Neo, Xpeng, Fisker, Rivian, Lucid ਤੇ Arrival। 6 ਕੰਪਨੀਆਂ ਸੌਰੀ। ਇਹ ਜਿਹੜੀਆਂ 6 ਕੰਪਨੀਆਂ they are on good buy. Arrival ਤਾਂ ਬਹੁਤ ਜ਼ਿਆਦਾ ਡ੍ਰੌਪ ਹੋਇਆ ਹੈ। to be honest I never expect Arrival to drop. ਪਰ ਇਹਨਾਂ ਦੀਆਂ ਬੱਸਾਂ ਦੀ ਸਾਰਿਆਂ ਦੀ ਟੈਸਟਿੰਗ ਸ਼ੁਰੂ ਹੋ ਗਈ ਆ। so I'm expecting them to be getting approval in UK first. ਉਹ ਤੋਂ ਇਲਾਵਾ ਇਹਨਾਂ ਨੇ ਯੂਰਪ 'ਚ ਵੀ ਬੱਸਾਂ ਆਪਣੀਆਂ ਟੈਸਟਿੰਗ ਤੇ ਲਈ ਅਪਰੂਵਲ ਲਈ ਭੇਜ ਦਿੱਤੀਆਂ ਆ। ਤੇ ਅਮਰੀਕਾ ਦੇ ਵਿੱਚ ਤਾਂ ਇਹਨਾਂ ਨੇ ਆਲਰੇਡੀ ਆਪਣੀਆਂ ਮਾਈਕਰੋ ਫੈਕਟਰੀਆਂ ਸੈੱਟ ਕਰ ਲਈਆਂ 2 ਜਗ੍ਹਾ ਤੇ। so Arrival is doing well. ਉਹ ਤੋਂ ਇਲਾਵਾ Rivian ਆ obviously
ਅਰੇਬੀਅਨ ਦਾ ਵੀ ਦੇ ਡੂਇੰਗ ਵੈਲ, ਉਹਨਾਂ ਦੇ ਬੈਨਾਂ ਦਾ ਆਰਡਰ ਵਾਪਸ ਆ ਗਿਆ ਹੈ ਉਹਨਾਂ ਦੇ। ਸੋ ਦੇ ਵਿਲ ਬੀ not quickly, ਪਰ ਇਸ ਸਾਲ ਮੈਂ ਤੁਹਾਨੂੰ ਇੰਨਾ ਜ਼ਰੂਰ ਦੱਸ ਦਿੰਦਾ ਕਿ ਇਸ ਸਾਲ don't rely on EV sector. If you can't buy it, if you miss this year EV shares, I don't think so you will regret it that much, because EV market will struggle this year with the demand especially, ਕਿਉਂਕਿ ਇੰਨੀ ਜ਼ਿਆਦਾ ਸਪਲਾਈ ਨਹੀਂ ਹੈਗੀ। ਟੈਸਲਾ ਤੋਂ ਇਲਾਵਾ ਹਾਲੇ ਕੋਈ ਵੀ ਹੋਰ ਕੰਪਨੀ ਨਹੀਂ ਹੈਗੀ ਈਵੀ ਸੈਕਟਰ ਦੇ ਵਿੱਚ ਜਿਹਨੇ ਐਕਚੁਅਲੀ ਮੈਨੂਫੈਕਚਰਿੰਗ ਦੇ ਵਿੱਚ ਮਾਸਟਰ ਕੀਤੀ ਹੋਈ ਆ, so that's something better to look into it as well. So ਉਹਦੀ ਬਜਾਏ I would say banking and semiconductor sector is good to invest this year. ਐਨ ਗੈਸ ਜਿੱਦਾਂ ਮੈਂ ਹੁਣੇ ਐਕਸਪਲੇਨ ਕਰਕੇ ਹਟਿਆ ਹੀ ਆ ਕਿ ਐਨ ਗੈਸ ਆਲ ਡਿਪੈਂਡ ਔਨ ਰਸ਼ੀਆ ਯੂਕਰੇਨ ਬਾਰਡਰ ਟੈਂਸ਼ਨ। ਜੇ ਤਾਂ ਕੋਈ ਇਦਾਂ ਦੀ ਗੱਲ ਹੋ ਗਈ that will push the prices up on the gas. Otherwise, I can't see any other reason gas prices can go up, because I think the weather is not very good as well. It's been a bit mild. ਕੋਈ ਠੰਡਾ ਨਹੀਂ ਹੈਗਾ ਇੰਨਾ ਜ਼ਿਆਦਾ, ਨਾ ਹੀ ਇਹਦੇ ਕੋਈ ਸਾਰ ਆ ਹਾਲੇ ਠੰਡੇ ਹੋਣ ਦੇ। So that's something to be very careful and need to keep an eye on. सेल पर कैसे प्रॉफिट ਕਮਾਤੇ ਹੋ? ਸੈਲ ਪਰ ਜੀ ਇਫ ਯੂ ਡੂ ਟ੍ਰੇਡਿੰਗ, ਜਿੱਦਾਂ ਤੁਸੀਂ ਬਾਏ ਕਰਦੇ ਆ ਕਿਸੇ ਚੀਜ਼ ਨੂੰ, ਉਸੇ ਚੀਜ਼ ਨੂੰ ਤੁਸੀਂ ਸੈਲ ਵੀ ਕਰ ਸਕਦੇ ਆ। ਜਿੱਦਾਂ ਤੁਹਾਨੂੰ ਬਾਏ ਦੇ ਵਿੱਚ ਪ੍ਰੋਫਿਟ ਹੁੰਦਾ ਆ ਉਹਦੀ ਪ੍ਰਾਈਸ ਚੇਂਜ ਹੋਣ ਤੇ, ਇਸੇ ਤਰ੍ਹਾਂ ਤੁਹਾਨੂੰ ਸੈਲ ਦੇ ਵਿੱਚ ਪ੍ਰੋਫਿਟ ਹੁੰਦਾ ਆ। ਬੇਸਿਕਲੀ ਤੁਸੀਂ ਜਿੱਥੇ ਜਾਂ ਪੈਟਰੋਲ ਹੀ ਲਾ ਲਓ, ਤੁਸੀਂ ਪੈਟਰੋਲ ਨੂੰ ਬਾਏ ਕਰਦੇ ਆ ਪਹਿਲਾਂ, ਠੀਕ ਹੈ, ਬਾਏ ਕਰਕੇ ਜਿੰਨਾ ਵੀ ਉਹਦੀ ਵਾਧਾ ਹੁੰਦਾ ਆ, ਜਦੋਂ ਤੁਸੀਂ ਵੇਚਦੇ ਆ ਉਹ ਤੁਹਾਡਾ ਪ੍ਰੋਫਿਟ ਹੁੰਦਾ ਆ। ਤੇ ਸੈਲ ਕਰਕੇ ਵੀ ਪੈਟਰੋਲ ਨੂੰ ਜੋ ਸੈਲ ਖੋਲਦੇ ਆ, ਮਤਲਬ ਜਿੰਨਾ ਉਹਦੇ ਚ ਡ੍ਰੌਪ ਹੁੰਦਾ ਆ, ਤੇ ਜਿੱਥੇ ਉਹਨੂੰ ਐਂਡ ਤੇ ਆ ਕੇ ਤੁਸੀਂ ਸੈਲ ਕਰ ਦਿੰਦੇ ਆ ਕੰਪਲੀਟਲੀ, ਉਹ ਤੁਹਾਡਾ ਸਾਰਾ ਡ੍ਰੌਪ ਦਾ ਪ੍ਰੋਫਿਟ ਤੁਹਾਡੇ ਕੋਲ ਆ ਜਾਂਦਾ ਆ। ਸੋ ਟ੍ਰੇਡਿੰਗ ਦੇ ਵਿੱਚ ਇਹ ਹੁੰਦਾ ਆ, ਇਟਸ ਹਾਈ ਰਿਸਕ, ਪਰ ਯੂ ਮੇਕ ਮਨੀ ਬੋਥ ਵੇਜ਼ ਇਫ ਯੂ ਅੰਡਰਸਟੈਂਡ ਦ ਮਾਰਕੀਟ ਵੈਰੀ ਵੈਲ। ਸੋ ਇਹ ਹੁੰਦਾ ਆ। ਤੇ ਪੇਪਾਲ ਓਬਵੀਅਸਲੀ ਪੇਪਾਲ ਇਜ਼ ਵਿਕਟਿਮ ਆਫ ਸੇਮ ਲਾਈਕ ਨੈਟਫਲਿਕਸ ਤੇ bad earnings. ਉਹ PayPal ਉਦਾਂ ਪਹਿਲਾਂ ਵੀ ਡ੍ਰੌਪ ਹੋਇਆ ਸੀਗਾ because it was in quite a lot of pressure. They didn't had many hopes from PayPal. ਤੇ ਪਰ I was not expecting PayPal to drop at this level. But it's definitely a good buy round at this zone, PayPal. But I still keep an eye on what's happening in the market next week, because ਜਿਹੜੇ ਮੈਂ 4-5 ਸਟਾਕ ਦੱਸੇ I will definitely be buying them. ਪਰ ਉਹ ਤੋਂ ਇਲਾਵਾ other things I won't take a big risk. Yeah. Gala is just same like ਜਿੱਦਾਂ ਬਾਕੀ ਕੋਇਨ ਵੱਧਦੇ ਪਏ ਆ ਉਦਾਂ Gala, I think Gala had more jump in the price, but other than that there's nothing special going on. So yeah, Facebook, PayPal, Netflix, they're all on buy at the moment. So I think Twitter, Snap, ਇਹ ਸਾਰੇ ਵੀ ਬਹੁਤ ਨਿਗਾਹ ਰੱਖਣ ਦੀ ਲੋੜ ਆ next week. So they will be quite good as well. ਪਰ ਮੇਰੇ ਹਿਸਾਬ ਨਾਲ ਜਿਹੜੇ ਸਟਾਕ ਮੇਰੇ ਟਾਰਗੇਟ ਦੇ ਉੱਤੇ ਆ, ਮਾਰਵਲ ਆ, ਮੈਕਮ ਆ, ਔਨਟੂ ਆ, ਕੋਇਨਬੇਸ ਆ, ਤੇ CVS ਹੈਲਥ, ਇਹ ਮੇਰੇ ਮੇਨ ਜਿਹੜੇ ਟਾਰਗੇਟ ਆ ਨੈਕਸਟ ਵੀਕ ਦੇ ਲਈ। ਸੋ ਲੈਟਸ ਸੀ ਹਾਊ ਵੀ ਡੂ ਇਟ ਵਿਦ them. I hope you guys are doing very well over the weekend. ਵਧੀਆ ਵੀਕਐਂਡ ਰਿਹਾ ਸਾਰਿਆਂ ਦਾ। When to open sell? I won't open sell as yet until I get exact confirmation. मैं खोलिया सी Thursday, so I closed it by Friday. It actually closed automatically Friday. ਤੇ ਕਿਉਂਕਿ ਮੈਂ ਉਹ 'ਚ trailing stop loss ਲਾਤਾ ਸੀ, so it triggered the trailing stop loss. So Ngas at the moment Friday ਕਿੰਨੇ ਤੇ ਬੰਦ ਹੋਇਆ ਸੀ? 4.5 ਤੇ ਬੰਦ ਹੋਇਆ ਸੀ। So I would wait. ਦੇਖਦੇ ਹਾਂ ਕੱਲ ਨੂੰ ਕਿੱਦਾਂ ਮੂਵਮੈਂਟ ਹੁੰਦੀ ਹੈ। ਜੇ ਤਾਂ if it's going back towards again 5, only thing at this moment is Russia Ukraine. So ਜੇ ਤਾਂ ਤੁਸੀਂ ਬਾਏ ਕੀਤਾ ਆ Ngas, ਇਹ ਆ ਕਿ ਤੁਹਾਡੀਆਂ ਉਹਨੀਆਂ ਉਮੀਦਾਂ ਇਹ ਆ ਕਿ ਹੋਪ ਕਿ ਜੰਗ ਲੱਗ ਗਈ ਤਾਂ ਰਸ਼ੀਆ ਦੇ ਵਿੱਚ, ਯੂਕਰੇਨ ਦੇ ਵਿੱਚ, that will help you get out of it. Other than that, I can't really see anything good about Ngas at the moment. So I will keeping an eye on next week to see what's the exact signal we're getting with the gas.
ਅਸੀਂ MT5 ਯੂਜ਼ ਕਰਦੇ ਹਾਂ ਨਾ ਟ੍ਰੇਡਿੰਗ ਦੇ ਲਈ। ਮੋਸਟਲੀ ਐਵਰੀਬਾਡੀ ਇਨ ਅ ਗਰੁੱਪ ਦੇ ਆਲ ਯੂਜ਼ ਦ ਸੇਮ, ਪਰ ਕਈ ਲੋਕੀ ਹੋਰ ਵੀ ਯੂਜ਼ ਕਰਦੇ ਆ ਅਮਰੀਕਾ ਦੇ ਵਿੱਚ। ਆਈ ਥਿੰਕ ਰੋਬਿਨਹੁੱਡ, ਆਈ ਥਿੰਕ ਸਟੇਕ ਹੈ ਇਫ ਆਮ ਨਾਟ ਰੋਂਗ ਇਨ ਆਸਟ੍ਰੇਲੀਆ, ਨਿਊਜ਼ੀਲੈਂਡ, ਤੇ ਕੈਨੇਡਾ ਦੇ ਵਿੱਚ ਬੈਲਥ ਸਿੰਪਲ ਔਰ ਸਮਥਿੰਗ ਇੱਦਾਂ ਕੁਛ ਆ, ਡਿਫਰੈਂਟ ਡਿਫਰੈਂਟ ਆ। ਪਰ ਇਹ ਮੈਟਾ 5 ਇੱਦਾਂ ਹੈ ਕਿ ਇਹਨਾਂ ਦੀ ਕੋਈ ਫੀਸ ਨਹੀਂ ਹੁੰਦੀ। ਦੇ ਓਨਲੀ ਸਪਰੈਡ, ਦੇ ਓਨਲੀ ਹੈਵ ਸਪਰੈਡ, ਜਾਂ ਜੇ ਇਹਨਾਂ ਦੀ ਫੀਸ ਜਿਹੜੀ ਹੁੰਦੀ ਆ ਸਟਾਕ ਦੇ ਵਿੱਚ ਹੁੰਦੀ ਆ। ਸੋ ਵੈਨ ਯੂ ਬਾਏ ਸਟਾਕ ਐਂਡ ਸਟਫ, ਤੇ ਉਹਦੇ 'ਚ ਲੀਵਰੇਜ ਵੀ ਘੱਟ ਹੁੰਦੀ ਆ, ਪਰ ਫੀਸ ਵੀ ਹੁੰਦੀ, ਕਮਿਸ਼ਨ ਵੀ ਹੁੰਦਾ। German 40, definitely, Tejveer, I will be buying it. I think actually I already got, ਠਹਿਰ ਜਾ ਮੈਂ ਦੇਖ ਲੈਂਦਾ, ਮੇਰੇ ਕੋਲ German 40 ਮੈਂ already buy ਕੀਤਾ ਹੋਇਆ, it was in loss. Let me check. ਪਰ ਜੋ ਲਾਸਟ ਵੀਕ ਡਿਪ ਆਈ ਸੀਗੀ ਤਾਂ ਮੈਂ ਬਾਈ ਕਰ ਲਿਆ ਸੀਗਾ। German 40, ਹਾਂਜੀ ਮੇਰਾ ਲਾਸ ਆ 3000। I bought it at 15,562, but current value is 15,163. So I'm gonna see Monday ਕਿੱਦਾਂ ਮਾਰਕੀਟ ਓਪਨ ਹੁੰਦੀ ਆ। Obviously ਜਦੋਂ ਏਸ਼ੀਅਨ ਮਾਰਕੀਟ ਓਪਨ ਹੋਗੀ ਸਵੇਰ ਨੂੰ, ਉਸ ਹਿਸਾਬ ਨਾਲ I will make a decision about what's going to happen in the European market. So possibility ਆ ਕਿ ਏਸ਼ੀਅਨ ਮਾਰਕੀਟ ਗੁੱਡ ਰਹੂਗੀ, ਸਮੂਥ ਰਹੂਗੀ, ਬਟ ਇਟ ਆਲ ਡਿਪੈਂਡ ਔਨ ਜਦੋਂ ਮਾਰਕੀਟ ਓਪਨ ਹੁੰਦੀ ਹੈ। ਸੋ ਥੋੜੇ ਘੰਟੇ ਹੋ ਰਿਹਾ, 2-2.5 ਘੰਟੇ ਤੱਕ ਮਾਰਕੀਟ ਖੁੱਲਣ ਲੱਗ ਪੈਣੀ ਹੈ ਏਸ਼ੀਆ ਦੇ ਵਿੱਚ ਪਹਿਲਾਂ। ਹਾਂਜੀ, ਇਟ ਵਰਕ, ਲੈਗੇਸੀ FX works in every country in the world. It just doesn't work in America. ਜੇ ਅਮਰੀਕਾ ਤੋਂ ਇਲਾਵਾ ਸਾਰੀ ਦੁਨੀਆ ਦੇ ਵਿੱਚ ਇਹ ਪਲੇਟਫਾਰਮ ਚੱਲਦਾ ਹੈ ਜਿਹੜਾ ਅਸੀਂ ਯੂਜ਼ ਕਰਦੇ ਹਾਂ। ਸੋ ਇਫ ਸਮਬਡੀ ਵਾਂਟ ਟੂ ਜੁਆਇਨ, ਤੁਸੀਂ ਸਾਨੂੰ ਮੇਰੀ ਵੈਬਸਾਈਟ ਤੇ ਆ ਕੇ tandadigreit.com, ਉੱਤੇ ਜਾ ਕੇ ਸਾਡਾ ਟੈਲੀਗ੍ਰਾਮ ਗਰੁੱਪ ਜੁਆਇਨ ਕਰ ਲਓ, ਤੇ ਉੱਥੇ ਮੈਨੂੰ ਮੈਸੇਜ ਭੇਜ ਸਕਦੇ ਹੋ ਤੁਸੀਂ। ਤੇ ਇੱਕ ਗੱਲ ਜ਼ਰੂਰ ਰੱਖੋ ਕਿ ਇਹ ਕਾਫੀ ਮੇਰੇ ਨਾਂ ਤੇ ਕਾਫੀ ਫੇਕ ਪ੍ਰੋਫਾਈਲਾਂ ਬਣਦੀਆਂ ਪਈਆਂ ਆ। ਪੀਪਲ ਆਰ ਆਲਰੇਡੀ ਵਾਰਨਿੰਗ। ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਹੁਣ ਅੱਜ ਲਾਈਵ ਤੇ ਵੀ, ਤੇ ਮੈਂ ਗਰੁੱਪ 'ਚ ਤਾਂ ਬਾਰ-ਬਾਰ ਕਹਿੰਦਾ ਰਹਿੰਦਾ ਆ ਕਿ ਆਈ ਨੈਵਰ ਸੈਂਡ ਮੈਸੇਜ ਟੂ ਐਨੀਬਡੀ ਫਰਸਟ। ਮੈਂ ਕਦੀ ਵੀ ਕਿਸੇ ਨੂੰ ਪਹਿਲਾ ਮੈਸੇਜ ਨਹੀਂ ਭੇਜਦਾ, ਤੇ ਮੇਰੇ ਨੂੰ ਕੰਟੈਕਟ ਕਰਨ ਦਾ ਓਨਲੀ ਤਰੀਕਾ ਆ ਮੇਰਾ ਇੰਸਟਾਗ੍ਰਾਮ। ਸੋ ਮੇਰੀ ਵੈਬਸਾਈਟ tandadigreit.com ਦੇ ਉੱਤੇ ਜਾ ਕੇ, ਉੱਤੇ ਮੇਰਾ ਇੰਸਟਾਗ੍ਰਾਮ ਦਾ ਵੀ ਲਿੰਕ ਆ, ਮੇਰੇ ਟੈਲੀਗ੍ਰਾਮ ਗਰੁੱਪਸ ਦਾ ਵੀ ਲਿੰਕ ਆ। ਸੋ ਜਿਹਨੇ ਵੀ ਮੈਨੂੰ ਕੰਟੈਕਟ ਕਰਨਾ ਆ, ਯੂ ਸੈਂਡ ਮੀ ਮੈਸੇਜ ਫਰਸਟ ਥਰੂ ਮਾਈ ਵੈਬਸਾਈਟ, ਫਿਰ ਉੱਥੋਂ ਮੈਂ ਤੁਹਾਨੂੰ ਰਿਪਲਾਈ ਦਊਂਗਾ, ਕਿਉਂਕਿ ਉਹਨਾਂ ਫਿਰ ਹੁੰਦਾ ਕਿ ਤੁਹਾਨੂੰ ਪਤਾ ਕਿ ਤੁਸੀਂ ਜੈਨੂਅਨ ਬੰਦੇ ਨੂੰ ਮੈਸੇਜ ਭੇਜਦੇ ਆ। ਮੈਂ ਕਦੀ ਵੀ ਕਿਸੇ ਨੂੰ ਪਹਿਲਾ ਮੈਸੇਜ ਨਹੀਂ ਭੇਜਦਾ। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਕਿੰਨੀ ਵੀ ਲੋੜ ਆ, ਜਾਂ ਤੁਸੀਂ ਮੈਨੂੰ ਕੁਐਸਚਨ ਪੁੱਛਣਾ, ਯੂ ਸੈਂਡ ਮੀ ਮੈਸੇਜ ਫਰਸਟ ਥਰੂ ਮਾਈ ਵੈਬਸਾਈਟ, ਫਾਈਂਡਿੰਗ ਦ ਲਿੰਕ, and then I can reply it, because then you will be landing on the right place. So there will be no misguiding between as well. Hanji, you can buy stock on MT4 and MT5 as well. Yes, definitely. Amazon, it will be. ਟੈਲੀਗ੍ਰਾਮ ਗਰੁੱਪ ਫਾਇਜ਼ਾ ਜੀ, ਤੁਸੀਂ ਮੇਰੀ ਵੈਬਸਾਈਟ tandadigreit.com ਤੇ ਚਲ ਜਾਓ, ਉੱਤੇ ਮੇਰੇ ਦੋਨੋਂ ਹੀ ਟੈਲੀਗ੍ਰਾਮ ਗਰੁੱਪਸ ਦੇ ਲਿੰਕ ਆ। ਸੋ ਯੂ ਕੈਨ ਕਲਿੱਕ ਔਨ them and join it. Shib to $1, $1. My God, you really a dreamy person. Rolls Royce definitely a good buy again. ਜਿਨ੍ਹਾਂ ਨੇ ਲਾਸਟ ਟਾਈਮ ਮਿਸ ਕਰਤਾ ਸੀ Rolls Royce, ਉਹਨਾਂ ਲਈ ਫੇਰ ਦੁਬਾਰਾ ਚਾਂਸ ਆ। Rolls Royce, ਮੈਟਰੋ ਬੈਂਕ ਐਂਡ ਲੋਇਡਸ ਬੈਂਕ, ਤਿੰਨ ਸਟਾਕ ਪੈਨੀ ਸਟਾਕ ਹੈ ਇੱਕ ਤਰ੍ਹਾਂ ਦੇ, ਤਿੰਨੇ ਸਟਾਕ ਬਾਈ ਕਰਨ ਦਾ ਬਹੁਤ ਗੁੱਡ ਚਾਂਸ ਆ। ਲੋਇਡਸ 50 ਸੈਂਟ ਦੇ ਰਾਉਂਡ ਆ, ਮੈਟਰੋ ਬੈਂਕ $1 ਦੇ ਰਾਉਂਡ ਆ, ਤੇ 1 ਪਾਉਂਡ ਦੇ ਰਾਉਂਡ ਆ, ਤੇ Rolls Royce $1 ਸਮਥਿੰਗ, ਆਈ ਥਿੰਕ 15-18 ਸੀ ਜਦੋਂ ਮੈਂ ਲਾਸਟ ਦੇਖਿਆ ਸੀ, ਮੈਨੂੰ ਹੁਣ ਐਗਜ਼ੈਕਟ ਪ੍ਰਾਈਸ ਨਹੀਂ ਪਤਾ ਕਿੰਨੀ ਆ, but they all on good buy, all on good buy, definitely. Sophie, explain about Legacy FX. Legacy FX is a trading platform, trading company ਜਿਹੜੀ ਬ੍ਰੋਕਰ ਤੁਹਾਨੂੰ ਲੋਡ ਹੁੰਦੀ ਆ। So we use them. So ਜੇ ਤਾਂ ਤੁਸੀਂ ਮੇਰੇ ਮੈਨੇਜਰ ਨਾਲ ਕੰਮ ਕਰਨਾ, then you can get link from a website. ਤੁਸੀਂ ਉੱਥੇ ਲਿੰਕ ਨਾਲ ਰਜਿਸਟਰ ਕਰ ਸਕਦੇ ਆ। ਪਰ ਜੇ ਤੁਸੀਂ UK ਤੋਂ ਆ, then you have to send me your name, telephone number and email on my Instagram, and ਅਸੀਂ ਫਿਰ ਤੁਹਾਡਾ ਮੈਨੂਅਲੀ ਅਕਾਊਂਟ ਖੋਲ ਸਕਦੇ, ਕਿਉਂਕਿ ਜਿਹੜੇ UK ਦੇ ਲੋਕੀ ਆ ਉਹ
somehow they said they can't open the account through the link, so they have to open it manually. ਪਰ ਉਹਨਾਂ ਦੀ ਜਿਹੜੀ ਮਿਨੀਮਮ ਰਿਕੁਆਇਰਮੈਂਟ ਆ ਯੂਕੇ ਤੋਂ ਇਸ $1000 ਮਿਨੀਮਮ ਇਨਵੈਸਟਮੈਂਟ ਜਿਹੜੀ ਆ। ਜ਼ਿਆਦਾ ਇਨਵੈਸਟਮੈਂਟ ਜਿੰਨੀ ਮਰਜ਼ੀ ਕਰ ਸਕਦੇ ਆ, ਪਰ ਮਿਨੀਮਮ 1000 ਆ ਸੋ ਟੂ ਡੂ ਟ੍ਰੇਡਿੰਗ। ਬਾਕੀ ਆਲ ਅਰਾਊਂਡ ਦ ਵਰਲਡ ਆਈ ਥਿੰਕ ਇਟਸ ਅਰਾਊਂਡ $250, ਪਰ ਆਈ ਵੁੱਡ ਓਨਲੀ ਸੁਜੈਸਟ ਯੂ ਗਾਇਜ਼ ਜਿਹੜਾ ਬੈਸਟ ਤਰੀਕਾ ਬੈਸਟ ਤਰੀਕੇ ਨਾਲ ਟ੍ਰੇਡਿੰਗ ਇੰਜੋਏ ਕਰਦਾ ਆ ਕਿ the more bigger the more bigger balance you have in your account, it helps you, but try not to use ਜੇ ਤੁਸੀਂ ਨਵੇਂ ਆ ਟ੍ਰੇਡਿੰਗ ਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਦੱਸਦਾ ਹਾਂ ਆਲਵੇਜ਼ ਸਹੀ ਕਿ ਤੁਹਾਡੀ ਜਿਹੜੀ ਪਰਸੈਂਟੇਜ ਆ ਸੌਰੀ ਤੁਹਾਡਾ ਜਿਹੜਾ ਮਾਰਜਨ ਲੈਵਲ ਹੁੰਦਾ ਉਹ 1000 ਤੋਂ ਉੱਪਰ ਹੋਣਾ ਚਾਹੀਦਾ ਆ। ਪਰ ਜੇ ਤੁਸੀਂ ਨਵੇਂ ਆ ਤੁਸੀਂ 200, 400, 500 ਇਨਵੈਸਟ ਕੀਤਾ ਆਈ ਵੁੱਡ ਓਨਲੀ ਸੇ ਕਿ ਇੱਕ ਟ੍ਰੇਡ ਤੋਂ ਜ਼ਿਆਦਾ ਕਦੀ ਟ੍ਰੇਡ ਨਾ ਕਰਿਓ ਐਂਡ ਟਰਾਈ ਟੂ ਕੀਪ ਇਟ ਇਨ ਮਾਈਕਰੋ ਲੋਟ 0.10 0.01 or 0.10 that's the minimum lot ਤੇ ਟ੍ਰੇਡਿੰਗ ਕਰੀਦੀ ਹੁੰਦੀ ਆ। So don't open too many trades, otherwise you end up losing your money. Margin level, obviously, yeah, that's what I was looking for. I forgot the word. You have to ਮੇਰਾ ਮਾਰਜਨ ਜਿੰਨਾ ਵੀ ਮੇਰਾ ਅਕਾਊਂਟ ਆ ਮੇਰਾ ਹਮੇਸ਼ਾ ਇਹ ਟਾਰਗੇਟ ਹੁੰਦਾ ਮੇਰਾ ਮਾਰਜਨ ਕਦੀ ਥੱਲੇ 1000 ਤੋਂ ਨਾ ਜਾਵੇ। ਹੁਣ ਜਿੰਨੀ ਵੀ ਡਿਪ ਆਈ ਸੀ ਕੰਪਲੀਟ ਡਿਪ ਆਈ ਸੀ ਮਾਰਕੀਟ ਤੋਂ ਮੇਰਾ ਮਾਰਜਨ ਲੈਵਲ ਹੱਲੇ ਵੀ 800% ਆ। ਸੋ ਦੈਟ ਸ਼ੋਜ਼ ਕਿ ਮੈਂ ਕਿੰਨੀ ਸੇਫ ਟ੍ਰੇਡਿੰਗ ਕਰਦਾ ਆ ਐਂਡ ਆਈ ਸਟਿਲ ਮੇਕ ਮਨੀ। ਸੋ there you go. ਸੋ 804% ਮੇਰਾ ਮਾਰਜਨ ਲੈਵਲ ਆ। ਇਹ ਸਾਰੀ ਜਿੰਨੀ ਵੀ ਡਿਪ ਆਈ ਆ ਜਿੰਨੇ ਵੀ ਮੈਂ ਹਾਈ ਲੈਵਲ ਦੇ ਉੱਤੇ ਬਾਏ ਕੀਤੇ ਸੀ ਬਿਟਕੋਇਨ ਵਗੈਰਾ ਉਹ ਸਾਰੇ। ਸੋ ਦਿਸ ਇਜ਼ ਆਲ ਦ ਮਾਰਜਨ ਲੈਵਲ ਸਟਿਲ ਲੈਫਟ। ਸੋ ਜਿਹੜਾ ਕਿ ਮੈਨੂੰ ਵਰੀ ਨਹੀਂ ਕਰਨੀ ਪੈਂਦੀ ਇਹਦੇ ਨਾਲ। ਉਹ ਬੱਸ ਕਰ ਪੜੋ ਲਈ ਆ ਗॉड। ਉਹ ਬੱਸ ਬਾਬਿਓ ਇੰਨਾ ਨਾ ਤੰਗ ਕਰੋ। ਕਣੋ ਥੈਂਕ ਯੂ ਅਮਨ ਜੀ, ਲਵ ਯੂ ਟੂ ਜੀ। ਮਾਨਾ ਓਬਵੀਅਸਲੀ ਮਾਨਾ ਤਾਂ ਬਹੁਤ ਜ਼ਿਆਦਾ ਅਸੀਂ ਬਾਏ ਕੀਤਾ ਹੋਇਆ। ਸੋ ਜਿੰਨਾ ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਚੀਜ਼ਾਂ ਤੁਸੀਂ ਸਟਾਕ ਦੇ ਵਿੱਚ ਰੱਖੀਆਂ ਆ। ਟ੍ਰੇਡਿੰਗ ਲਰਨਿੰਗ ਪ੍ਰੋਗਰਾਮ ਤੁਸੀਂ ਸਾਡੇ ਟੈਲੀਗ੍ਰਾਮ ਗਰੁੱਪ 'ਚ ਵੀ ਆ ਸਕਦੇ ਆ। ਉਹਦੇ 'ਚ ਅਸੀਂ YouTube ਦਾ ਲਿੰਕ ਪਾਉਂਦੇ ਰਹੀਦਾ ਆ। ਮੇਰੀ YouTube ਤੇ ਵੀ ਜਾ ਸਕਦੇ ਆ। ਮੇਰੀ ਵੈਬਸਾਈਟ ਦੇ ਉੱਤੇ ਜਾਓਗੇ tandatheGreat.com ਤੇ ਉੱਤੇ ਮੇਰਾ YouTube ਦਾ ਵੀ ਲਿੰਕ ਆ, ਮੇਰੇ Instagram ਦਾ ਲਿੰਕ ਆ, ਟੈਲੀਗ੍ਰਾਮ ਗਰੁੱਪਸ ਦਾ ਵੀ ਲਿੰਕ ਆ। ਸਾਰੇ ਹੀ ਜਿੰਨੇ ਮੇਰੇ ਸੋਸ਼ਲ ਚੈਨਲਸ ਆ ਉਹਨਾਂ ਦਾ ਲਿੰਕ ਮੇਰੀ ਵੈਬਸਾਈਟ ਦੇ ਉੱਤੇ ਆ। ਸੋ ਤੁਸੀਂ ਕੋਈ ਵੀ ਜੁਆਇਨ ਕਰ ਸਕਦੇ ਆ। YouTube ਤੇ ਦੇਖ ਸਕਦੇ ਆ। ਉਹਦੇ 'ਚ ਮੈਂ ਪਲੇਲਿਸਟ ਬਣਾਈਆਂ ਹੋਈਆਂ ਆ। ਮੈਂ ਲਾਸਟ ਵੀਕ ਮੈਂ ਇੱਕ MT5 ਦੀ ਪਲੇਲਿਸਟ ਵੀ ਬਣਾਈ ਸੀ। ਉਹ 'ਚ ਮੈਂ 4-5 ਜਿਹੜੀਆਂ ਮੇਰੀ ਕੋਈ MT5 ਦੀਆਂ ਵੀਡੀਓ ਸੀਗੀਆਂ। ਨੈਕਸਟ ਵੀਕ ਮੈਂ ਆਹ 2 ਮੈਂ 2-3 ਦਿਨ ਜਿੱਦਾਂ ਬਿਜ਼ੀ ਆ ਥੋੜ੍ਹਾ ਜਿਹਾ, ਪਰ ਦੈਨ ਮੈਂ ਹੌਲੀਡੇ ਚਲ ਜਾਣਾ 11 ਨੂੰ। ਦੈਨ ਆਈ ਵਿਲ ਬੀ ਬੈਕ ਔਨ 18th। ਪਰ ਮੈਂ ਉਹ ਤੋਂ ਪਹਿਲਾਂ ਮੈਂ ਟਰਾਈ ਕਰਨੀ ਆ ਕਿ ਜਦੋਂ 18th ਤੋਂ ਵਾਪਸ ਆਇਆ ਉਦੋਂ ਬਾਅਦ ਆਪਾਂ ਜਿੰਨੀ ਵੀ ਚਾਰਟ ਦੀ ਟ੍ਰੇਨਿੰਗਸ ਆ MT5 ਦੇ ਜਿਹੜੇ ਸੈਟਅਪਸ ਵਗੈਰਾ ਕਰਨੇ ਆ। ਕਿਉਂਕਿ ਮੈਂ ਆਪਣੀ ਸਕਰੀਨ ਦੀ ਵੇਟ ਕਰਦਾ। ਮੈਂ ਵੀ ਹਲੇ ਐਕਚੁਅਲੀ ਸੈਟਅਪ ਨਹੀਂ ਕੀਤਾ ਹੋਇਆ। ਮੈਂ ਲੈਪਟਾਪ ਤੇ ਫੋਨ ਤੋਂ ਯੂਜ਼ ਕਰਦਾ ਹਾਂ ਆਲ ਦਿਸ ਟਾਈਮ। ਪਰ ਆਈ ਥਿੰਕ ਹੁਣ ਤੁਹਾਨੂੰ ਸਿਖਾਉਣ ਲਈ ਮੈਨੂੰ ਆਈ ਨੀਡ ਟੂ ਗੈਟ ਅ ਪ੍ਰੋਪਰ ਸੈਟਅਪ। ਸੋ ਮੈਂ ਆਪਣਾ ਜਦੋਂ ਮੈਂ ਹੌਲੀਡੇ ਤੋਂ ਵਾਪਸ ਆਇਆ ਦੈਨ ਆਮ ਗੋਨਾ ਗੈਟ ਮਾਈ ਬਿਗ ਸਕਰੀਨ ਐਂਡ ਕਨੈਕਟ ਵਿਦ ਆਲ ਦ ਸਕਰੀਨਸ ਆਈ ਨੀਡ। ਫਿਰ ਮੈਂ ਤੁਹਾਨੂੰ ਸਿਖਾਊਂਗਾ ਕਿ ਕਿੱਦਾਂ ਸੈਟਅਪ ਕਰੀਦੇ ਹੁੰਦੇ ਆ ਸਕਰੀਨਾਂ ਦੇ ਚਾਰਟਸ ਦੇ ਸੈਟਅਪ ਕਿੱਦਾਂ ਕਰੀਦੇ ਹੁੰਦੇ ਆ। ਜਿਹੜੀਆਂ ਜ਼ਰੂਰੀ ਲਕੀਰਾਂ ਮਾਰਨੀਆਂ ਹੁੰਦੀਆਂ ਚਾਰਟਾਂ ਦੇ ਉੱਤੇ ਕਿੱਦਾਂ ਮਾਰੀ ਦੀਆਂ ਆ। ਤੇ ਆਈ ਵਿਲ ਟਰਾਈ ਮਾਈ ਬੈਸਟ ਟੂ ਜਦ ਤੱਕ ਫਿਰ ਮੈਂ ਆਈ ਵਿਲ ਬੀ ਫ੍ਰੀ ਆਲ ਦ ਟਾਈਮ। ਹਾਲੇ ਮੇਰੇ ਕੰਮ ਦੇ ਉੱਤੇ ਹੁਣ ਨਵੇਂ ਬੰਦੇ ਨੇ ਸਟਾਰਟ ਹੋਣਾ ਹੈ ਮੰਡੇ ਨੂੰ। ਸੋ ਆਈ ਹੋਪ ਫਿੰਗਰਸ ਕ੍ਰੋਸ I will be free end of February. I will be completely free anyway. Tech area is declining in terms of it's oversold. ਬਹੁਤ ਸਾਰੇ ਸਟਾਕ ਜਿਹੜਾ ਹੈ ਟੈਕ ਦਾ ਤੇ ਟੈਕ ਦਾ ਸਟਾਕ ਜਿਹੜਾ ਓਵਰਸੋਲਡ ਆ। ਸੋ ਉਹਦੇ ਕਰਕੇ ਵੀ ਤੇ ਜਿਹੜੇ ਅਰਨਿੰਗਸ ਵੀ ਕਾਫੀ ਬੈਡ ਆਈਆਂ। ਸੋ ਉਹਦੇ ਕਰਕੇ ਮਾਰਕੀਟ ਨੂੰ ਕਾਫੀ ਹਿੱਟ ਲੱਗਾ। ਤੇ
ਸੋ ਇਹ ਚੀਜ਼ਾਂ ਥੋੜ੍ਹੀਆਂ ਜਿਹੜੀਆਂ ਆ ਟੈਕ ਸਟਾਕ ਨੂੰ ਡਾਊਨ ਕਰਦੀਆਂ। ਉਹ ਤੋਂ ਇਲਾਵਾ ਟੈਕ ਸਟਾਕ ਬੀਨ ਓਕੇ। Not exactly bear market, but we will be in big bear market ਜਦੋਂ ਇੰਟਰਸਟ ਰੇਟ ਦਾ ਡਿਸੀਜ਼ਨ ਆਊਗਾ ਕਿ ਕਿੰਨਾ ਇਨਕਰੀਜ਼ ਕਰਨਾ ਅਮਰੀਕਾ ਵਾਲਿਆਂ ਨੇ। That will put us in a proper bear market. That's next month, ਮਾਰਚ ਦੇ ਵਿੱਚ ਆ। ਹਲੇ ਡੇਟ ਨਹੀਂ ਮੈਨੂੰ ਪਤਾ, ਪਤਾ ਕਰਕੇ ਤੇ then I'll share it as soon as they should be on economic calendar ਦੇ ਉੱਤੇ ਤੁਸੀਂ ਸਰਚ ਕਰੋਗੇ ਤੁਹਾਨੂੰ ਪਤਾ ਲੱਗ ਜਾਣੀ ਹੈ ਉਹਦੀ ਡੇਟਸ। ਬੈਨੀਫਿਟ ਓਕੇ, ਕਾਫੀ ਲੋਕੀ ਐਕਚੁਅਲੀ ਮੈਨੂੰ ਪੁੱਛਦੇ ਆ ਕਿ ਬੈਨੀਫਿਟ ਕੀ ਆ ਗੋਲਡ ਦੇ ਟ੍ਰੇਡ ਦੇ ਜਾਂ ਕਿੱਦਾਂ ਵੀ ਹੈ ਨਾ। ਮੈਨੂੰ ਮਾਰਟਿਨ ਨੇ ਐਕਚੁਅਲੀ ਭੇਜਿਆ ਸੀ। ਬੇਸਿਕਲੀ ਵਾਟ ਹੀ ਸੇਜ਼ ਇਜ਼ ਕਿ ਜਿੰਨਾ ਵੱਡਾ ਡਿਪੋਜ਼ਿਟ ਆ ਤੁਹਾਡਾ, ਰਾਈਟ, ਓਨਾ ਹੀ ਛੋਟਾ ਸਪਰੈਡ ਆ। ਸੋ ਬੈਨੀਫਿਟ ਆਫ ਹੈਵਿੰਗ ਅ ਬਿਗ ਅਮਾਊਂਟ ਮੀਨਸ ਇੱਕ ਤਾਂ ਤੁਹਾਨੂੰ ਮਾਰਟਿਨ ਵੱਲੋਂ ਪਰਸਨਲ ਹੈਲਪ ਮਿਲਦੀ ਆ। ਸੋ ਨੋਰਮਲੀ ਮਾਰਟਿਨ ਦੇ ਜਿਹੜਾ ਉਹ ਟਾਰਗੇਟ ਕਰਦਾ ਹੁੰਦਾ ਕਿ ਕੋਈ ਵੀ ਜਿਹੜਾ ਅਰਾਊਂਡ 40-50,000 ਜਿਹਦੀ ਇਨਵੈਸਟਮੈਂਟ ਆ, ਹੀ ਟਾਕ ਟੂ ਦੋਸ ਪੀਪਲ ਐਵਰੀ ਡੇ। ਹੁਣ ਜਿਨ੍ਹਾਂ ਦੀ 25,000 20 30,000 50,000 ਦੇ ਵਿੱਚ ਜਿਹੜੀ ਇਨਵੈਸਟਮੈਂਟ ਆ, ਹੀ ਟਾਕ ਟੂ ਦੈਮ ਐਟਲੀਸਟ ਟਵਾਈਸ ਅ ਵੀਕ। ਉਹਨਾਂ ਨੂੰ ਉਸ ਹਿਸਾਬ ਨਾਲ ਗਾਈਡ ਕਰਦਾ ਆ। ਤੇ ਜਿਹੜੇ ਜਿਹਦਾ 10K ਵਾਲੇ ਅਕਾਊਂਟ ਆ, ਸੋ ਹੀ ਐਟਲੀਸਟ ਟਰਾਈ ਵਾਂਸ ਅ ਵੀਕ ਕਿ ਉਹਨਾਂ ਦੀ ਗੱਲ ਹੋਵੇ, ਸੈਟ ਅਪ ਪਲਾਨਸ ਐਂਡ ਥਿੰਗਸ ਲਾਈਕ ਦੈਟ। ਤੇ ਬਾਕੀ ਉਹਨੇ ਟਰਸਟ ਮੀ, ਉਹਨੇ ਮੇਰੇ ਅੱਗੇ ਹੱਥ ਜੋੜੇ ਹੋ ਕਿ ਮੈਂ ਜਿਹੜੇ ਘੱਟ ਇਨਵੈਸਟਮੈਂਟ ਵਾਲੇ ਲੋਕੀ ਮੈਂ ਉਹਨਾਂ ਦੀ ਇੰਡੀਵਿਜੂਅਲੀ ਹੈਲਪ ਨਹੀਂ ਕਰ ਸਕਦਾ, ਕਿ ਮੈਂ ਨਾ ਇੰਡੀਵਿਜੂਅਲੀ ਉਹਨਾਂ ਦੇ ਆਨਸਰ ਕਰ ਸਕਦਾ ਹਾਂ। ਕਿ ਓਬਵੀਅਸਲੀ ਅਸੀਂ ਵੀ ਮੰਨ ਸਕਦੇ ਉਹ ਏਡੀ ਵੱਡੀ ਕੰਪਨੀ 'ਚ ਕੰਮ ਕਰਦਾ, ਦੈਨ ਹੀ ਗੋਟ ਥਾਊਜ਼ੈਂਡ ਆਫ ਪੀਪਲ ਲੁਕਿੰਗ ਐਟ ਹਿਮ। ਸੋ ਉਹਨਾਂ ਨੂੰ ਤਾਂ ਸਿਰਫ ਪ੍ਰੋਫਿਟ ਦੇਖਣਾ ਹੁੰਦਾ। ਇੱਕ ਮਿੰਟ ਗਾਇਜ਼ ਹੋਲਡ ਕਰਿਓ, ਇੱਕ ਮਿੰਟ। Sorry guys. ਟਿਕਰਸ ਗਰੁੱਪ 'ਚ ਪਾ ਦਿਓ ਯਾਰ, ਤੁਸੀਂ ਮੇਰੇ ਤੋਂ ਕੰਮ ਕਰਾਓ ਹੈ। ਮੈਂ ਆਹ ਵੀਡੀਓ ਪਾ ਦੇਣੀ ਆ YouTube ਤੇ ਹੁਣੇ ਹੀ, ਤੇ ਜਾ ਕੇ ਦੇਖ ਲਓ। ਮੈਂ ਦੁਬਾਰਾ ਰਿਪੀਟ ਕਰ ਦਿੰਦਾ ਐਕਚੁਅਲੀ, ਜਿਹੜੇ ਤਾਂ ਮੇਨ ਟਾਰਗੇਟਸ ਆ ਜਾਂ ਇਸ ਵੀਕ ਦੇ, ਜਿਹੜੇ ਤਾਂ ਮੈਂ ਖਰੀਦਣ ਜਾ ਰਿਹਾ। ਇੱਕ ਹੈਗਾ ਮਾਰਵਲ MRVL, ਤੇ ਇੱਕ ਹੈਗਾ ਮੈਕਮ, ਇਹਦਾ ਹੈਗਾ ਟਿਕਰ MTSI। ਇਹਦਾ 2 ਸੈਮੀ ਕੰਡਕਟਰ ਆ। ਇੱਕ ਹੈਗਾ ON2 ਇਨੋਵੇਸ਼ਨ, ONTO ਇਨੋਵੇਸ਼ਨ, ਇਹਦਾ ਟਿਕਰ ਵੀ ON2 ਆ, ONTO। ਇਹ ਐਕਚੁਅਲੀ ਪ੍ਰੋਸੈਸ ਕੰਟਰੋਲ ਕੰਪਨੀ ਹੈ ਜਿਹੜੀ ਸੈਮੀ ਕੰਡਕਟਰ ਕੰਪਨੀ ਦੀ ਹੈਲਪ ਕਰਦੀ ਆ। ਇੱਕ ਕੋਇਨਬੇਸ ਹਮ ਐਵਰੇਜਿੰਗ ਡਾਊਨ ਦਿਸ ਮੰਥ ਦਿਸ ਵੀਕ, ਕੋਇਨਬੇਸ। ਤੇ ਕਿਉਂਕਿ ਮੈਂ ਲਾਸਟ ਟਾਈਮ 230 ਸਮਥਿੰਗ ਤੇ ਬਾਈ ਕੀਤਾ ਸੀ, ਸੋ ਆਮ ਗੋਨਾ ਐਵਰੇਜ ਇਟ ਡਾਊਨ ਐਂਡ ਆਮ ਐਕਸਪੈਕਟਿੰਗ ਕੋਇਨ
Coinbase to grow। ਤੇ ਜਿਹੜਾ ਸਾਰਿਆਂ ਨਾਲੋਂ ਵੱਡਾ ਇਸ ਵੀਕ ਦਾ ਟਾਰਗੇਟ ਹੋਊਗਾ ਥਰੂ ਦਾ ਅਰਨਿੰਗ ਦਾ CVS ਹੈਲਥ। ਜਿੱਦਾਂ ਮੈਂ ਲਾਸਟ ਵੀਕ ਤੁਹਾਨੂੰ ਦੱਸਿਆ ਸੀਗਾ ਕਿ ਐਕਸਨ ਮੋਬਿਲ ਸੀਗਾ, ਸੋ ਇਟਸ ਆਲ ਟਾਈਮ ਹਾਈ ਐਕਸਨ ਮੋਬਿਲ ਨਾਓ। ਸੋ ਦਿਸ ਵੀਕ ਇਜ਼ CVS ਹੈਲਥ। ਇਹ ਯੂਟਿਲਿਟੀ ਕੰਪਨੀ ਹੈ ਜਿਹੜੀ ਕੋਵਿਡ ਦੇ ਨਾਲ ਰੈਲੇਵੈਂਟ ਸਟਫ ਸਪਲਾਈ ਕਰਦੀ ਆ, ਟੈਸਟ ਕਿੱਟਾਂ ਵਗੈਰਾ, ਈਵਨ ਕੋਵਿਡ ਦੀ ਮੈਡੀਸਨ ਡਿਸਟਰੀਬਿਊਟ ਕਰਦੀ ਆ। ਸੋ these companies are making hell a lot of money, so let's we make money as well on those ones। ਪਰ ਹਾਂ ਇਹ ਜ਼ਰੂਰ ਆ ਕਿ ਇਹ ਮੇਰਾ ਆਪਣਾ ਰਿਸਕ ਆ, ਸੋ ਆਮ ਨੋਟ ਰਿਕਮੈਂਡਿੰਗ ਯੂ ਗਾਇਸ ਟੂ ਜਸਟ ਜੰਪ ਇਨਟੂ ਇਟ। ਮੈਂ ਤੁਹਾਨੂੰ ਇਹ ਦੱਸਦਾ ਵੀ ਜਿਹੜੇ ਮੈਂ ਇਨਵੈਸਟ ਕਰ ਰਿਹਾ ਆ, ਸੋ ਮੇਕ ਸ਼ੋਰ ਯੂ ਡੂ ਯੋਰ ਓਨ ਰਿਸਰਚ ਐਸ ਵੈਲ। ਤੇ ਆਲਸੋ ਜਿਹੜੀਆਂ ਅਰਨਿੰਗਸ ਥੋੜੀਆਂ ਡੇਂਜਰਸ ਹੋਈਆਂ ਆ, ਦੇ ਨਾਟ ਐਜ਼ ਦੇ ਯੂਜ਼ਡ ਟੂ ਬੀ ਕਪਲ ਆਫ ਈਅਰਸ ਬੈਕ, ਹੈ ਨਾ, ਅਰਨਿੰਗਸ ਕੰਪਨੀਆਂ ਦੀਆਂ। ਹੁਣ ਅਰਨਿੰਗਸ ਜ਼ਿਆਦਾਤਰ ਯੂ ਹੈਵ ਟੂ ਵੇਟ ਔਨ ਦ ਡੇ। ਸੋ ਜਿਹੜੀਆਂ ਮੇਨ ਅਰਨਿੰਗਸ ਆ, ਮੈਂ ਉਹ ਲੇਟਰ ਔਨ ਪਾ ਦਿੰਦਾ ਕਿ ਆਪਣੀ ਡਿਸਕ੍ਰਿਪਸ਼ਨ ਦੇ ਵਿੱਚ, YouTube ਦੀ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ ਸਾਰੀਆਂ ਜਿੰਨੀਆਂ ਵੀ ਅਰਨਿੰਗਸ ਆ। ਸੋ ਕੀਪ ਐਨ ਆਈ ਦਾ ਮੇਨ ਵਨਸ, ਜਿਹੜੀਆਂ ਮੇਨ ਆ ਸਾਰੀਆਂ। ਤੇ ਜਿਹੜੀਆਂ ਉੱਦਾਂ ਮੈਂ ਤੁਹਾਨੂੰ ਇਸ ਸਾਲ ਜਿਹੜੀ ਮੈਂ ਦੱਸਦਾ ਆ ਕਿ ਰੈਦਰ ਦੈਨ ਕਨਸੈਂਟਰੇਟਿੰਗ ਔਨ ਟੈਕ ਸਟਾਕ, ਰੈਦਰ ਦੈਨ ਕਨਸੈਂਟਰੇਟਿੰਗ ਔਨ ਇਟਸ ਅ ਸ਼ਾਰਟ ਟਰਮ ਯੂ ਕੈਨ ਬਾਏ ਐਂਡ ਸੈਲ, ਪਰ ਲੌਂਗ ਟਰਮ ਦੇ ਜੇ ਤੁਸੀਂ if you're looking for a good stock this year to invest into, you had to concentrate on semiconductor stock, you had to concentrate on banking stock, financial sector stock। ਇਹ ਦੋ ਸਟਾਕ ਜਿਹੜੇ ਆ they will be good, doing good, really good this year। so don't confuse yourself too much। ਸਿੰਪਲ ਜਿਹਾ ਆ ਕਿ ਥੋੜਾ ਆਪਣੀ ਬਹੁਤ ਕੰਪਲੀਕੇਟਡ ਨਹੀਂ ਹੋਈਦਾ ਹੁੰਦਾ ਸਟਾਕ ਮਾਰਕੀਟ ਦੇ ਵਿੱਚ, ਕਿਉਂਕਿ ਤੁਸੀਂ ਜਿੰਨਾ ਜ਼ਿਆਦਾ ਆਪਣੇ ਆਪ ਨੂੰ ਡੋਬੋਗੇ ਡਿਫਰੈਂਟ ਸਟਾਕਸ ਦੇ ਵਿੱਚ, ਉਨਾ ਜ਼ਿਆਦਾ ਬੰਦਾ ਉਹ ਦਲਦਲ ਜਿਹੀ 'ਚ ਫਸਦਾ ਰਹਿੰਦਾ ਆ, ਉਨਾ ਜ਼ਿਆਦਾ ਤੁਸੀਂ ਸਟਕ ਰਹਿੰਦੇ। ਸੋ ਟਰਾਈ ਟੂ ਕਨਸੈਂਟਰੇਟ ਔਨ ਫਿਊ ਸਟਾਕਸ, make a money, get out of it, and then try to reinvest into the another relevant companies। CVS ਤੇ Google, ਮੈਨੂੰ CVS ਪਤਾ ਨਹੀਂ ਕਿ is that available on MT5, ਮੈਨੂੰ I'm not sure about that। Google actually ਮੈਂ ਮਾਰਟਿਨ, ਮੈਨੂੰ ਕਿਸੇ ਹੋਰ ਨੇ ਵੀ ਕੁਐਸਚਨ ਪੁੱਛਿਆ ਸੀ ਲਾਸਟ ਟਾਈਮ ਤੇ he said it to me। ਮਾਰਟਿਨ ਕਿੱਧਰ ਗਿਆ? ਓਕੇ, ਉਹ ਮੇਰੇ WhatsApp ਤੇ ਯਾਰ, ਉਹ ਮੈਂ ਲਾਈਵ ਆ ਆਪਣੇ ਫੋਨ ਦੇ ਉੱਤੇ, can't see his WhatsApp। ਬਟ ਇਸ ਵੀਕ ਜਿਹੜੀਆਂ ਵੀ ਅਰਨਿੰਗਸ ਹੋਣੀਆਂ ਆ, ਸਾਰਿਆਂ ਨੂੰ ਜ਼ਿਆਦਾ ਇਹ ਅਰਨਿੰਗਸ ਆ, ਯੂ ਹੈਵ ਟੂ ਬੀ ਔਨ ਦ ਸਪੌਟ ਔਨ ਦ ਡੇ। ਜਦੋਂ ਅਰਨਿੰਗਸ ਰਿਲੀਜ਼ ਹੋਈਆਂ, ਮੇਕ ਸ਼ੋਰ ਟਾਰਗੇਟ ਦ ਗ੍ਰੀਨ ਲਾਈਨਸ ਐਂਡ ਟਾਰਗੇਟ ਦ ਰੈਡ ਲਾਈਨਸ। ਫੇਕ ਬ੍ਰੇਕਆਊਟਸ ਜਿਹੜੇ ਹੁੰਦੇ ਆ ਉਹਨਾਂ ਤੋਂ ਬਚੀਦਾ ਹੁੰਦਾ ਆ। ਸੋ ਜਦੋਂ ਅਰਨਿੰਗਸ ਆਉਣੀਆਂ ਆ, ਥੋੜੇ ਜਿਹੇ ਮਿੰਟ, 2-3 ਮਿੰਟ ਥੋੜਾ ਟਾਈਮ ਦੇਈਦਾ ਹੁੰਦਾ ਚਾਰਟ ਨੂੰ ਸੈੱਟ ਹੋਣ ਲਈ, ਐਂਡ ਦੈਨ ਗੋ ਵਿਦ ਦ ਫਲੋ ਆਫਟਰ ਦੈਟ। ਯਾ 108 ਇਟਸ ਨਾਟ ਬੈਡ ਪ੍ਰਾਈਸ। I think it's a 20 to 1 MT5 ਦੇ ਉੱਤੇ ਜਿਹੜਾ ਸਟਾਕਸ ਲਈ ਹੁੰਦਾ ਆ। So you need more money basically to buy stock, but again you need less money comparing to non-leveraged stock। ਪਰ ਇਹ ਆ ਕਿ ਜਦੋਂ ਤੁਸੀਂ ਸਟਾਕ ਬਾਏ ਕਰਦੇ ਆ, you have to be understanding ਕਿ ਤੁਹਾਡੀ ਜਿਹੜੀ ਜਿਹੜਾ ਮਾਰਜਨ ਲੈਵਲ ਆ, ਉਹ ਤੁਹਾਡਾ ਗੁੱਡ ਹੋਣਾ ਚਾਹੀਦਾ after you buying a stock। ਕਿਉਂਕਿ ਸਟਾਕ ਥੱਲੇ ਚਲੇ ਗਿਆ means it can take your account down same time as well। so ਆਪਣੀ risk assessment ਜ਼ਰੂਰ ਕਰੀਦੀ ਹੁੰਦੀ ਆ। I have made a lot of videos about risk assessment, so make sure you know what you're doing। ਤੇ ਜ਼ਿਆਦਾ ਵੱਡਾ ਰਿਸਕ ਨਹੀਂ। ਬਾਕੀ ਜਿਹੜੇ ਲੋਕੀ ਗੂਗਲ ਦੀ ਮੈਨੂੰ ਬਾਰ-ਬਾਰ ਬਹੁਤ ਕੁਐਸਚਨ ਪੁੱਛਦੇ ਆ, let me explain one thing। Google the stock, the reason we all buying Google stock, I already got this Google stock, ਮੈਂ buy ਕਰ ਲਿਆ ਸੀਗਾ Friday, but I'm looking to buy some more, so I'm just waiting for the price direction basically। Google ਦਾ ਇਦਾਂ ਆ ਕਿ ਜਿਹੜੀ ਉਹਨਾਂ ਨੇ Google ਵਾਲਿਆਂ ਨੇ ਡਿਸੀਜਨ ਲਿਆ ਕਿ ਉਹਨੂੰ ਸਪਲਿਟ ਕਰਨ ਦਾ, Google ਦਾ ਰਾਈਟ। ਸਪਲਿਟ ਕਰਨ ਦਾ ਮਤਲਬ ਇਹ ਹੁੰਦਾ ਕਿ ਉਹਨਾਂ ਨੇ ਜਿਹੜਾ ਇੱਕ ਸਟਾਕ ਆ, ਇੱਕ ਸ਼ੇਅਰ ਆ, ਮੈਂ ਤੁਹਾਨੂੰ ਪੈਨ ਦੇ ਨਾਲ ਸਮਝਾਉਣਾ। ਜੇ ਤੁਸੀਂ ਹੁਣ ਇੱਕ ਗੂਗਲ ਦਾ ਸਟਾਕ ਬਾਏ ਕਰਦੇ ਆ ਰਾਈਟ, ਉਹ 20 ਸਟਾਕ ਹੋ ਜਾਣੇ ਤੁਹਾਡੇ ਕੋਲ। ਇੱਕ ਗੂਗਲ ਦਾ ਸ਼ੇਅਰ ਸਪਲਿਟ ਹੋਣ ਤੋਂ ਬਾਅਦ 20 ਬਣ ਜਾਣਾ ਆ। ਸੋ ਉਹਦਾ ਮਤਲਬ ਇਹ ਨਹੀਂ ਕਿ ਜੇ ਇੱਕ ਗੂਗਲ ਦਾ ਸਟਾਕ ਤੁਸੀਂ 2000 ਦਾ ਹੁਣ ਜਾਂ 3000 ਦਾ ਹੁਣ ਬਾਏ ਕੀਤਾ ਆ, ਤੇ ਉਹ ਮਤਲਬ ਕਿ ਤੁਹਾਡਾ ਜਿਹੜੇ 20 ਸਟਾਕ ਆ ਉਹ 3000 ਦੇ ਹੀ ਈਚ ਹੋਣਾ, ਨਹੀਂ। ਉਹ ਜਿਹੜਾ 3000 ਦਾ ਇੱਕ ਸਟਾਕ ਆ, ਉਹ ਡਿਵਾਈਡ ਹੋ ਜਾਣਾ, 3000 ਵੀ ਡਿਵਾਈਡ ਹੋ ਜਾਣਾ 20 ਦੇ ਵਿੱਚ।
ਫਿਰ ਉਹ ਕੱਲੇ-ਕੱਲੇ ਸ਼ੇਅਰ ਦੀ ਵੈਲਿਊ ਓਨੀ ਹੋ ਜਾਣੀ ਹੈ ਜਿੰਨੀ ਉਹਦੀ ਐਕਚੁਅਲੀ ਹੁਣ ਇੱਕ ਸਟਾਕ ਦੀ ਵੈਲਿਊ ਆ। ਦ ਰੀਜ਼ਨ ਕਾਫੀ ਲੋਕ ਇਹ ਪੁੱਛਦੇ ਕਿ ਹੁਣ ਬਾय ਕਰੀਏ ਜਾਂ ਸਪਲਿਟ ਹੋਣ ਤੋਂ ਬਾਅਦ ਬਾय ਕਰੀਏ। ਸੋ ਆਈ ਟੈਲ ਯੂ ਸਟੋਰੀ ਮੇਰੀ ਜਿਹੜੀ ਓਰੀਜਨਲ ਗੂਗਲ ਵਾਲੀ ਵੀਡੀਓ ਆ ਉਹ ਦੇਖਿਓ। ਉਹਦੇ 'ਚ ਮੈਂ ਕੀ ਕਿਹਾ ਉਦੋਂ ਪਹਿਲਾਂ ਵੀ ਜਦੋਂ ਐਪਲ ਦਾ ਸਪਲਿਟ ਹੋਇਆ ਸੀ, ਉਹ ਤੋਂ ਬਾਅਦ ਟੈਸਲਾ ਦਾ ਸਪਲਿਟ ਹੋਇਆ ਸੀਗਾ। ਐਪਲ ਤੇ ਟੈਸਲਾ ਦਾ ਇਕੱਠਿਆਂ ਦਾ ਹੋਇਆ ਸੀ ਲਾਸਟ ਈਅਰ। ਵਾਸ ਇਟ ਲਾਸਟ ਈਅਰ ਜਾਂ ਲਾਸਟ ਈਅਰ ਔਰ ਬਿਫੋਰ ਲਾਸਟ ਈਅਰ। ਤੇ ਐਨਵੀਡੀਆ ਦਾ ਸਪਲਿਟ ਹੋਇਆ ਸੀਗਾ। ਸੋ ਵੀ ਆਲ ਨੋ ਵੀ ਮੇਡ ਗੁੱਡ ਮਨੀ, ਵੀ ਆਲ ਨੋ ਵੀ ਮੇਡ ਅ ਗੁੱਡ ਮਨੀ। ਦ ਸਿੰਪਲ ਰੀਜ਼ਨ ਇਜ਼ ਵੀ ਗੈਟ ਇਨ अर्ਲੀ। ਅਸੀਂ अर्ਲੀ ਗੈਟ ਇਨ ਹੋ ਜਾਂਦੇ ਹਾਂ, ਕਿਉਂਕਿ ਜਦੋਂ ਕੋਈ ਵੀ ਕੰਪਨੀ ਸਟਾਕ ਸਪਲਿਟ ਦਾ ਡਿਸੀਜਨ ਲੈਂਦੀ ਆ, ਉਹਦੇ 'ਚ ਇਨਵੈਸਟਰਸ ਬਹੁਤ ਜ਼ਿਆਦਾ ਆ ਜਾਂਦੇ ਆ। ਦ ਸਿੰਪਲ ਰੀਜ਼ਨ ਇਜ਼ ਦੇ ਵਾਂਟ ਟੂ ਬਾਏ ਦੈਟ ਮੋਮੈਂਟਮ, ਕਿ ਜੇ ਕੰਪਨੀ ਸਟਾਕ ਸਪਲਿਟ ਕਰ ਰਹੀ ਆ, ਮਤਲਬ ਜੇ ਮੈਂ $2500 ਦਾ ਹੁਣ ਸਟਾਕ ਬਾਏ ਕਰ ਲਿਆ, ਇੱਕ ਤਾਂ ਸਪਲਿਟ ਤੱਕ ਜਾਂਦੇ ਜਾਂਦੇ ਇਟ ਕੈਨ ਗੋ ਟੂ 3000, ਇਟ ਕੈਨ ਗੋ ਟੂ 3500, 4000 ਐਜ਼ ਵੈਲ, ਰਾਈਟ। ਦੂਜਾ ਜਦੋਂ ਬ੍ਰੇਕਡਾਊਨ ਹੋਣਾ ਆ, ਉਹ ਸੇਮ ਸਟਾਕ ਜਿਹੜਾ ਆ ਉਹ ਸਸਤਾ ਹੋ ਜਾਣਾ। ਮੀਨਸ ਸਾਡੇ ਕੋਲ ਤਾਂ ਇੱਕ ਸਟਾਕ ਦੀ ਬਜਾਏ 20 ਸਟਾਕ ਆ ਗਏ ਹੁਣ, ਪਰ ਜਿਹੜੇ ਲੋਕਾਂ ਨੇ ਨਹੀਂ ਬਾਏ ਕੀਤਾ 20 ਸਟਾਕ, ਉਹ ਉਹਨਾਂ ਲਈ ਤਾਂ ਉਹ ਇੱਕ ਸ਼ੇਅਰ ਹੋਣਾ ਉਸ ਵੇਲੇ। ਸੋ ਦੇ ਗੋਣਾ ਬਾਏ ਵਨ ਬਾਏ ਵਨ। ਸੋ ਉਹਨਾਂ ਲਈ ਉਹ ਲੱਗਣਾ ਕਿ ਉਹ ਗੂਗਲ ਦਾ ਸਟਾਕ ਤਾਂ ਸਸਤਾ ਹੈ, ਤਾਂ $200 ਦਾ ਹੀ ਆ, ਕਿਉਂਕਿ ਉਦੋਂ ਫਿਰ ਜਿਹੜੇ ਸਾਡੇ 20 ਹਿੱਸੇ ਹੋ ਜਾਣੇ ਇੱਕ ਸਟਾਕ ਦੇ, ਉਹ ਪ੍ਰਾਈਸ ਦੇ ਵੀ 20 ਹਿੱਸੇ ਹੋ ਜਾਣੇ ਆ। ਸੋ ਜਿਹਨੇ ਨਵਾਂ ਬਾਏ ਕਰਨਾ ਉਹਨੇ ਕਹਿਣਾ ਇਹ ਤਾਂ ਸਟਾਕ ਸਸਤਾ, ਲੈਟਸ ਬਾਏ ਗੂਗਲ, ਗੂਗਲ ਗੁੱਡ ਕੰਪਨੀ ਆ, ਤੇ ਉਹਦੇ ਨਾਲ ਉਹਦੀ ਪ੍ਰਾਈਸ ਹੋਰ ਵਧਣੀ ਆ। ਸੋ ਜਦੋਂ ਸਟਾਕ ਸਸਤਾ ਹੋ ਕੇ ਫੇਰ ਪ੍ਰਾਈਸ ਵਧਣੀ ਆ, ਸੋ ਤੁਹਾਨੂੰ ਡਬਲ ਇੰਕਰੀਮੈਂਟ ਇੱਕ ਤਰ੍ਹਾਂ ਦਾ ਮਿਲਣਾ ਹੈ, ਕਿ ਤੁਹਾਨੂੰ ਇੱਕ ਤਾਂ ਜਿਹੜੀ ਮੋਮੈਂਟਮ ਦੇ ਵਿੱਚ ਜਿਹੜਾ ਪ੍ਰਾਈਸ ਡਿਫਰੈਂਸ ਆ ਤੁਹਾਨੂੰ ਉਹਦਾ ਬੈਨੀਫਿਟ ਹੋਇਆ। ਦੂਜਾ ਜਦੋਂ ਬ੍ਰੇਕਡਾਊਨ ਹੋਣ ਤੋਂ ਬਾਅਦ ਜਿਹੜਾ ਪ੍ਰਾਈਸ ਇੰਕਰੀਮੈਂਟ ਹੋਣਾ ਆ, ਦੈਨ ਯੂ ਗੈਟ ਇੰਕਰੀਮੈਂਟ ਔਨ ਟੂ ਦੋਸ 20 ਸਟਾਕਸ ਐਜ਼ ਵੈਲ। ਸੋ ਇਸ ਕਰਕੇ ਤਾਂ ਹੀ ਕਹਿੰਦੇ ਕਿ ਇਸ better to get in early in a Google than actually waiting for it to break down, ਕਿਉਂਕਿ ਉਹ ਜੁਲਾਈ 'ਚ ਹੋਣਾ ਹਲੇ। Yeah, that's a very good question. Actually, that's something even I have really no idea properly if I can say. This is why I have already bought it stock. मैं already buy कर चुका हूं Alphabet. I will keep an eye. Really, that's the only thing I can say. I'm not like kind of buying heavily, so I will be buying in 2 3 different parts, 4 parts, maybe ਪੰਜ different prices ਦੇ ਉੱਤੇ। but I will definitely wait for the March interest rate decision, ਕਿ ਕੀ ਹੁੰਦਾ ਆ, ਕਿਉਂਕਿ ਜ਼ਰੂਰੀ ਨਹੀਂ ਕਿ ਹਰ ਇੱਕ ਕੰਪਨੀ ਦਾ ਸਟਾਕ ਡ੍ਰੌਪ ਡਾਊਨ ਹੋਊਗਾ, ਪਰ it will be pushing most of companies stock down ਜਦੋਂ ਉਹਨਾਂ ਦਾ interest rate ਦਾ decision ਆਉਣਾ ਆ। so that's something we all need to be very careful about। ਪਰ ਇਹ ਆ ਕਿ even now as well, even if I'm buying now, so ਮੇਰੀ ਸਾਰਿਆਂ ਨੂੰ ਵੱਡੀ ਨਿਗਾਹ ਇਹੀ ਹੋਊਗੀ ਕਿ if I see the interest rate coming, if I see the panic selling happening, I will sell the Google stock that time। ਜਿੰਨਾ ਵੀ profit ਬਣਿਆ ਆ, I will leave it profit ਲੈ ਕੇ, then I will wait for the dip to settle down and then buy back again before the split। so that's the only strategy I can say at the moment। ਮੈਂ ਤਾਂ ਕਹਿੰਦਾ ਕਿਉਂਕਿ I can do it, but I don't want you people to take a risk as well, big risk। so make sure ਆਪਣਾ risk assessment ਜਿਹੜੀ ਹੈ ਇਹ ਚੀਜ਼ਾਂ ਦੀ ਜ਼ਰੂਰ ਕਰਿਓ, ਕਿ ਜੇ ਬਾਏ ਕਰਨਾ ਆ ਹੁਣ, you have to be very careful about the effects of interest rate increase in March। Future of VeChain, obviously it will be good. It's recovering now anyway as well. So most of ਜਿੰਨੀਆਂ ਵੀ crypto are, they have been recovering 15%, 12%, 10%. So they all had a good increment. Even Shiba came back to the normal level 22 as well। So it's the big thing is, big challenge is next couple of weeks। ਨੈਕਸਟ ਕਪਲ ਆਫ ਵੀਕਸ ਜਿਹੜੇ ਆ ਬਹੁਤ ਵੱਡਾ ਚੈਲੰਜ ਹੋਊਗਾ। ਸੋ ਉਹ ਦੇਖਣਾ ਕਿ ਕਿੱਦਾਂ ਮਾਰਕੀਟ ਡੀਲ ਕਰਦੀ ਆ ਉਹਦੇ ਨਾਲ। ਪਰ ਐਟ ਦਾ ਮੋਮੈਂਟ ਬਿਟਕੋਇਨ ਇਜ਼ ਡੂਇੰਗ ਵੈਲ। ਸੋ ਮੇਰਾ ਥੀਰੀਅਮ, ਮੇਰਾ BTC, ਮੇਰਾ XRP are the 3 toppers at the moment in my trading list। so they in terms of profits I'm saying। so yeah, ਪਰ ਮੈਂ ਇਹ ਬਾਏ ਕਰਕੇ ਰੱਖੇ ਹੋਏ ਆ ਆਲਰੇਡੀ ਪਹਿਲਾਂ ਦੇ ਹੀ, ਜਦੋਂ ਡਿਪ ਆਈ ਸੀਗੀ। so I keep buying them and that's what they give me profit on now। Hi Robin, how are you? Haven't seen you from a long time, mate। I hope you're doing well। Okay guys,
ਹੁਣ ਮੈਂ ਆਫਲਾਈਨ ਹੋ ਜਾਣਾ ਆ। Yes, Baljoti, if you go on my YouTube, I got good some training videos, basically basic starter videos. ਮੈਂ ਬਣਾਈਆਂ ਹੋਈਆਂ ਪੰਜਾਬੀ ਚ। I will be doing more videos as well, so I'm expecting to completely free by end of this month, and then I will be making more and more video. Then I will be actually full time in you guys' hands. Man, trust me, I've been trying to ਮੈਂ ਅਕਤੂਬਰ ਦਾ ਨੋਟਿਸ ਦਿੱਤਾ ਆ ਕੰਮ ਦੇ ਉੱਤੇ ਐਂਡ ਸਟਿਲ ਹੈਵਨਟ ਗੋਟ ਮਾਈ ਰਿਪਲੇਸਮੈਂਟ। ਸੋ ਹੁਣ ਨਵਾਂ ਮੁੰਡਾ ਸਟਾਰਟ ਕਰ ਰਿਹਾ ਮੰਡੇ ਤੋਂ ਤੇ ਫਿੰਗਰਸ ਕ੍ਰੋਸ ਇਟ ਵਿਲ ਹੈਲਪ ਮੀ to get out of quickly really. We have seen the bottom in terms of this correction, definitely, I think, but again the factors are ਰਸ਼ੀਆ ਯੂਕਰੇਨ ਨਾਓ ਉਹਨਾਂ ਦੇ ਵੱਡੇ ਫੈਕਟਰ ਆ। ਦੂਜਾ ਮਾਰਚ ਦੀ ਜਿਹੜੀ ਇੰਟਰਸਟ ਰੇਟ ਇਨਕਰੀਜ਼ ਹੋਣੀ ਆ ਉਹ that will be the biggest factor we will see for this market. Love you, Deep ji. Love you ji. Thank you guys. Okay guys, I'm gonna go offline now. ਹਾਂਜੀ PayPal, Facebook, Coinbase, ਜਿੰਨੀਆਂ ਵੀ dips ਆਈਆਂ, I would say I will pick it up the big dips basically. Last week obviously we pick up Snap as well. Twitter ਉਹਨਾਂ ਦੀ earnings ਆ, so obviously Twitter ਦੀ earnings ਤਾਂ bad ਹੀ ਹੋਣੀਆਂ ਆ, they won't be very good, but I can see yeah, actually another thing I forgot to mention, ਵਿਸ਼ ਦਾ ਸਟਾਕ ਓਕੇ। ਇੱਕ ਤਾਂ ਉਹਨਾਂ ਦਾ ਨਵਾਂ ਸੀਈਓ ਆ ਗਿਆ, ਸੋ ਵੀ ਹੈਡ ਸੀਨ ਦਾ 10% ਜੰਪ ਦੈਟ ਡੇ, ਬਟ ਦੈਨ ਇਟ ਡ੍ਰੌਪਸ ਬੈਕ ਨਾਰਮਲ, ਹਨਾ। ਵਿਸ਼ ਦਾ ਸਟਾਕ ਜਿਹੜਾ ਆ ਉਦੋਂ ਬਾਅਦ ਦੇ ਲੌਂਗ ਟਰਮ ਜਿਹੜਾ ਵਿਸ਼ ਦਾ ਪਲਾਨ ਆ, ਮੈਂ ਉਹ ਨਵੇਂ ਸੀਈਓ ਦੇ ਪੜ੍ਹਦਾ ਸੀਗਾ, ਜਿਹੜੀ ਉਹਨਾਂ ਨੇ ਸੀਐਫਡੀ ਔਰ ਸੀਐਫਸੀ ਸਮਥਿੰਗ ਟੀਮ ਹੈ ਜਿਹੜੀ ਉਹਨਾਂ ਨੇ ਬਣਾਈ ਆ। What they're going to do is now, so they're going to work on product quality in Wish, so which is a good strategy for the Wish actually. As a new CEO, that I would say that's the first bang on point ਜਿਹੜਾ ਉਹਨੇ target ਕੀਤਾ ਕਿ product quality in the Wish. So he appointed a committee. That committee is going to create a VIP invitation only sellers. So ਉਹਨਾਂ ਨੇ invitation only ਕਰਤਾ Wish ਦਾ platform now. So what they're doing is um um they're going to ਜਿੱਦਾਂ ਹਰ ਕੋਈ ਬੰਦਾ ਜਾ ਕੇ ਸੈਲ ਨਹੀਂ ਕਰ ਸਕਦਾ, ਜਿੱਦਾਂ ਪਹਿਲਾਂ ਸੀ ਕਿ ਸਾਰਾ ਚਾਈਨਾ, ਸਾਰਾ ਸਿੰਗਾਪੁਰ, ਸਾਰਾ ਹਾਂਗਕਾਂਗ ਉੱਥੇ ਭਰਿਆ ਪਿਆ ਸੀਗਾ। ਨਾਓ ਇਟ ਵੋਂਟ ਬੀ, ਨਾਓ ਦੇ ਵਿਲ ਬੀ ਸਿਲੈਕਟਿੰਗ ਦ ਸੈਲਰ, ਜਿਹੜੇ ਮੇਨ ਰੈਪੂਟਡ ਸੈਲਰਸ ਆ, ਉਹਨਾਂ ਨੂੰ ਕਹੋਗੇ ਕਿ ਆਓ ਸਾਡੇ ਪਲੇਟਫਾਰਮ ਦੇ ਉੱਤੇ ਜੁਆਇਨ ਕਰੋ ਤੇ ਸੈਲ ਕਰੋ, and they will be offering them some specific price plans or whatever the way they're gonna lure them to the Wish platform. So that's their first target, which is a good sign. So Wish ਦਾ ਮੈਂ ਇਹ ਜ਼ਰੂਰ ਕਹੂੰਗਾ, Wish ਦਾ another few months, I would say till April maybe, that's ਮੇਰਾ original target ਵੀ April ਹੀ ਹੈ Wish ਦਾ, so I will be keeping an eye till April. ਦੇਖਦੇ ਹਾਂ Wish ਦਾ ਸਟਾਕ ਦੇ ਵਿੱਚ ਕਿੱਦਾਂ ਦੀ ਇਹਨਾਂ ਦੀ ਪਾਲਿਸੀ ਚੇਂਜਸ ਕਿੱਦਾਂ ਦੇ ਆ, do they affect Wish ਦਾ ਸਟਾਕ or not, and if ਜੇ ਲੱਗੇਗਾ ਕਿ ਹਾਂ ਇਹ ਪਾਲਿਸੀਆਂ ਕਾਫੀ ਵਧੀਆ ਕੰਮ ਕਰਦੀਆਂ, then Wish will never see this price again. ਇਹ ਪ੍ਰਾਈਸ ਜਿਹੜੀ Wish ਦੀ ਕਦੀ ਵੀ ਨਹੀਂ ਆਪਾਂ ਦੇਖਾਂਗੇ ਇੰਨੀ ਸਸਤੀ। That's the only thing I can say at the moment about Wish. So Wish is a good buy in terms of looking at long-term scenario. Okay guys, Dogecoin obviously ਸਾਰੀ ਕ੍ਰਿਪਟੋ ਹੀ ਥੋੜੀ ਅਪ ਜਾ ਰਹੀ ਆ, 8-10% ਸਾਰਿਆਂ ਦੇ ਵਿੱਚ ਹੀ ਜੰਪ ਆ ਚੁੱਕਾ ਲਾਸਟ 2-3 ਦਿਨ ਦਾ, ਸੋ ਵਿਚ ਇਜ਼ ਗੁੱਡ। ਪਰ ਰਾਤ ਨੂੰ ਦੇਖਦੇ ਹਾਂ ਏਸ਼ੀਅਨ ਮਾਰਕੀਟ ਕਿੱਦਾਂ ਹੁੰਦੀ ਆ, ਦੈਨ ਸਵੇਰ ਨੂੰ ਦੇਖਾਂਗੇ ਕਿ ਯੂਰਪੀਅਨ ਮਾਰਕੀਟ ਕਿੱਦਾਂ ਰਿਐਕਟ ਕਰਦੀ ਆ ਉਹਦੇ ਤੇ। ਸੋ ਹੁਣ ਮੈਂ ਥੋੜਾ ਬਹੁਤਾ ਟੀਵੀ ਦੇਖ ਲਵਾਂ, ਕੋਈ ਦੱਸ ਦਿਓ ਯਾਰ, ਕੋਈ ਨੈਟਫਲਿਕਸ ਦੇ ਉੱਤੇ ਕੋਈ ਵਧੀਆ ਜੀ, ਕਿਸੇ ਨੂੰ ਪਤਾ ਕੋਈ। ਮੈਂ ਤਾਂ ਬੋਰ ਹੋ ਗਿਆ ਨੈਟਫਲਿਕਸ ਤੇ ਟੁੱਟੀਆਂ ਭੱਜੀਆਂ ਜਿਹੀਆਂ ਫਿਲਮਾਂ ਦੇਖ ਕੇ। ਸੋ I do spend my Sunday evening for myself with relaxing. ਭਰਜਾਈ ਤਾਂ ਤੁਹਾਡੀ ਤੁਸੀਂ ਮੈਨੂੰ ਲੱਭਣ ਨਹੀਂ ਜਾਣ ਦਿੰਦੇ। ਸਾਰੀ ਦਿਨ ਤਾਂ ਮੈਨੂੰ ਆਪਣੇ ਟੈਲੀਗ੍ਰਾਮ ਗਰੁੱਪ 'ਚ ਬਾੜੀ ਰੱਖਦੇ ਆ। Pushpa. Oh yeah, I think I've seen a lot of videos on
ਟਿਕਟੋਕ ਦੇ ਉੱਤੇ ਕਾਫੀ ਦੇਖੀਆਂ ਸੀਗੀਆਂ ਪੁਸ਼ਪਾ। ਮੈਂ ਸੋਚਦਾ ਬੰਦੇ ਦਾ ਨਾਮ ਪੁਸ਼ਪਾ, ਮੈਂ ਕਿਹਾ ਸ਼ਾਇਦ ਕੁੜੀ ਦਾ ਨਾਮ ਪੁਸ਼ਪਾ, ਉਹ ਤਾਂ ਜਿੰਨਾ ਚਿਰ ਬੰਦਾ ਕਹਿੰਦਾ ਮੇਰਾ ਨਾਮ ਪੁਸ਼ਪਾ। ਗਿੱਪੀ ਦੀ ਯਾਰ ਫਿਲਮਾਂ ਮੈਂ ਐਕਚੁਅਲੀ ਸਾਰੀਆਂ ਦੇਖੀਆਂ ਹੋਈਆਂ। ਪੰਜਾਬੀ ਕੋਈ ਨੈਟਫਲਿਕਸ ਦੇ ਉੱਤੇ ਪੰਜਾਬੀ ਫਿਲਮ ਆਉਂਦੀ ਹੀ ਨਹੀਂ, ਨਵੀਂ ਕੋਈ ਖਾਸ ਮੈਂ ਨਹੀਂ ਦੇਖੀ ਰੀਸੈਂਟਲੀ ਕੋਈ। ਸੋ ਡੋਂਟ ਨੋ। ਈਟ ਗਰੋ ਇਹ ਕੀ ਆ? ਓਕੇ ਆਈ ਵਿਲ ਟਰਾਈ watch it family movie okay ਅੱਛਾ ਅੱਛਾ okay I will search it now I will search it ਬਿਰਪਨ ਦੇ ਤੇ ਓਕੇ ਓਕੇ ਉਹ ਜਿਹੜਾ ਉਹ ਕੀ ਉਹ ਚੰਦਨ ਦੀ ਲੱਕੜੀ ਦਾ ਸਮਗਲਰ ਹੁੰਦਾ ਸੀ ਨਾ ਬਿਰਪਨ ਯਾ ਓਕੇ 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 oh yeah that would be interesting to watch I will watch that one oh is it Turkish history warrior Turkish is my favorite Turkey is my favorite country you know ਜਿੰਨੇ ਸਾਲ ਦੇ ਵਿੱਚ ਇੱਕ ਵਾਰੀ ਮੈਂ ਹੌਲੀਡੇ ਟਰਕੀ ਨੂੰ ਜ਼ਰੂਰ ਜਾਣਾ ਜ਼ਰੂਰ ਸਾਲ ਦੇ ਵਿੱਚ I think I've seen half of Turkey already. Actually, I might go in March again to Turkey. ਬਾਲ ਲਵਾਉਣ ਜਾਣਾ ਬਾਲ ਸਾਰਿਆਂ ਨੇ ਸਿਰ ਖਾਦਾ ਮੇਰਾ No, bro, no. I got Mustang. I did sold the Jag. I think BTC at the moment is hard to predict now, Bitcoin or even the stock as well at the moment. Tahi, I just only gave you guys few stock ਜਿਹੜੇ ਮੈਨੂੰ ਪਤਾ ਕਿ ਮੈਂ target ਕਰਨੇ ਆ. The simple reason is ਹਲੇ ਪਤਾ ਨਹੀਂ market ਨੇ ਕਿੱਧਰ ਨੂੰ ਜਾਣਾ ਆ. There is a lot of uncertainty in the market because of the few incidents, especially Russia ਨੂੰ ਲੈ ਕੇ, Ukraine ਦੀ tension ਨੂੰ ਲੈ ਕੇ. Um, so there, it and the interest rate decisions as well. So Russia ਦਾ ਆਉਣਾ ਆ ਇੰਟਰਸਟ ਰੇਟ ਡਿਸੀਜ਼ਨ ਆਈ ਥਿੰਕ ਐਂਡ ਆਫ ਦਿਸ ਵੀਕ ਉਸ ਤੋਂ ਇਲਾਵਾ ਜਿਹੜੀ ਇਹਨਾਂ ਦੀ ਇੰਗਲੈਂਡ ਵਾਲਿਆਂ ਦੀ ਜਿਹੜੀ ਬੈਂਕ ਦੀ ਮੀਟਿੰਗ ਆ 3 ਦਿਨ ਦੀ ਉਹ ਆ CPI ਫਿਗਰਸ ਆਉਣੀਆਂ ਅਮਰੀਕਾ ਦੀਆਂ ਸੋ ਇਟਸ ਕੁਆਇਟ ਬਿਜ਼ੀ ਵੀਕ ਐਜ਼ ਵੈਲ so need to keep an eye yeah definitely Robin it's a beast man it's beast you know I do say to my son ਨਾ ਜਦੋਂ ਮੈਂ ਕਾਰ ਡਰਾਈਵ ਕਰਦਾ ਆ I tell him I said it makes me angry you know when you're driving that car you feel like you got dragon or you know you feel like you are devil actually it, like you just don't like people on the front of you on the road you just want them to fucking pare ho ja let me go ਹਾਂਜੀ ਮੈਂ ਪਿਕਚਰਾਂ ਅੱਜ ਚੇਂਜ ਕਰਤੀਆਂ ਆ ਆਪਣੇ ਸਾਰੇ ਅਕਾਊਂਟਸ ਤੇ ਦੇਖਦੇ ਆ ਨਵਾਂ ਅਕਾਊਂਟ ਸਕੈਮਰ ਕਦੋਂ ਬਣਾਉਂਦੇ ਆ ਉਸ ਪਿਕਚਰ ਨਾਲ ਪਰ ਬੱਲੇ ਬੱਲੇ ਕਰਾਈ ਪਈ ਆ ਉਹਨਾਂ ਨੇ ਦੇਖ ਲਾ ਕਿੰਨੇ ਮੈਂ ਸਰਚ ਕਰਦਾ ਸੀ I was counting it there was over 100 ਟਾਂਡਾ ਦੀ ਗ੍ਰੇਟ ਅਕਾਊਂਟ ਔਨ ਦੂਜੇ ਤੇ ਨੈਟਫਲਿਕਸ ਟਿਕਟੋਕ ਦੇ ਉੱਤੇ ਤੇ ਮੈਂ ਬਹੁਤ ਸਾਰੇ ਰਿਪੋਰਟ ਕੀਤੇ ਉਹ ਨੈਟਫਲਿਕਸ ਵਾਲੇ ਕਹਿੰਦੇ ਆ ਉਹ ਵੀ ਕਾਂਟ ਸੀ ਐਨੀਥਿੰਗ ਰੋਂਗ ਵਿਦ ਦਾ ਅਕਾਊਂਟ ਸੋ ਜਿੰਨੀ ਵਾਰ ਵੀ ਰਿਪੋਰਟ ਕਰੋ ਕਹਿੰਦੇ ਉਹ we can't see any threat from this account to you PayPal definitely PayPal you guys have to wait now PayPal will recover but it will be a long recovery for PayPal definitely but you can average it down that's the only thing I can say I think PayPal has bottomed it around this level now ਬਾਕੀ ਮਾਰਕੀਟ ਦਾ ਕਿਸੇ ਨੂੰ ਨਹੀਂ ਪਤਾ ਕੀ ਕਿੱਦਾਂ ਕੱਲ ਨੂੰ ਰਿਐਕਟ ਕਰਨੀ ਆ we don't know what's going to happen next week but at the moment how I can see the market I think PayPal has bottomed it here even Facebook as well Coinbase so Facebook obviously I don't think so I will be buying this week but I'm definitely buying Coinbase to average it down thank you guys thank you ਵਾਹ weight lifting Robin thank you ਮੈਂ weight lifting ਦਾ ਸਮਾਨ ਆਪਣੀ ਗਰਾਜ ਚ ਲਿਆ ਕੇ ਸਿੱਟਿਆ ਆ ਪਤਾ ਨਹੀਂ ਕਿੰਨੇ ਦਿਨ ਹੋ ਗਿਆ ਮੈਂ ਆਪਣੇ ਮੁੰਡੇ ਨੂੰ ਕਰੀ ਜਾਂਦਾ ਮੈਂ ਕਿਹਾ we need to bloody you know make a gym ਕਿ ਮੈਂ ਹੁਣ ਘਰ ਹੋਇਆ ਕਰਨਾ I need something to keep myself busy and ਉਹੀ ਨਹੀਂ ਸਾਡੇ ਕੋਲ ਟਾਈਮ ਲੱਗਾ ਜਾ ਕੇ weight ਸਹੀ ਕਰਨ ਦਾ ਗਰਾਜ ਦੇ ਵਿੱਚ I think Google will be anything between 26, 28, under 2800. It's good buy anytime Google.
ਬਾਕੀ ਮਾਰਚ ਦੇ ਵਿੱਚ ਜਦੋਂ ਇੰਟਰਸਟ ਰੇਟ ਇਨਕਰੀਜ਼ ਹੋਣਾ ਆ, ਆਈ ਹੈਵ ਨੋ ਆਈਡੀਆ ਉਦੋਂ ਗੂਗਲ ਦੀ ਕੰਡੀਸ਼ਨ ਕੀ ਹੋਣੀ ਆ। So we will be I still bought it, and I will keep an eye. If I'm in a profit, I will sell it that time, if there is a panic selling in the market, and then buy it back again once it's bottomed. ਨਹੀਂ ਜੀ, ਮੇਰੇ ਕੋਲ 2 ਮੁੰਡੇ ਆ, 1 ਕੁੜੀ ਆ। I got 2 boys. ਮੁੰਡੇ ਨਹੀਂ ਆਉਂਦੇ ਸਾਹਮਣੇ, ਕੁੜੀ ਤਾਂ ਮੇਰੇ ਆਲੇ-ਦੁਆਲੇ ਘੁੰਮਦੀ ਰਹਿੰਦੀ ਆ। Boys, they just don't, "No dad, no dad, don't take a picture, don't do this, no." ਪਤਾ ਹੀ ਆ ਅੱਜ-ਕੱਲ੍ਹ ਟੀਨੇਜਰਸ ਕਿੱਦਾਂ ਹੁੰਦੇ ਆ। ਮੁੰਡਾ ਤਾਂ ਮੇਰੇ ਜਿੱਡਾ ਆ। He is as tall as me. He's only 15 though. Crypto, to be honest, if you it's all up to you the profit. ਜਿਹੜੀ ਇੱਕ ਚੀਜ਼ ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਨਾ, ਜਿਹੜਾ ਪ੍ਰੋਫਿਟ ਹੈ ਉਹ ਕੰਪਲੀਟਲੀ ਤੁਹਾਡੇ ਤੇ ਆ। You you think you happy with the profit, you get out of it, buy something else. You know, the only thing I can say, profit is completely up to you. As long as you're making 10, 15, 20, 25% profit, you know, it's a good profit, it's a decent profit. Profit ਦਾ decision ਤੁਸੀਂ ਆਪ ਬਣਾਇਆ ਕਰੋ। ਕਦੀ ਵੀ never leave it on anybody. I can tell you guys, but this is what I'm going to buy. Even ਜਦੋਂ ਮੈਂ ਵੇਚਦਾ ਵੀ ਹਾਂ, ਕਈ ਵਾਰ ਮੈਂ ਵੇਚ ਕੇ I buy another 10 things. So this is how I do it. Same here, Robin. Same here, brother. Thank you. Thank you. See you online after a long time as well. Thank you. ਤੁਹਾਡਾ ਪਿਆਰ ਆ ਸਾਰਿਆਂ ਦਾ ਯਾਰ। ਹਾਏ ਓ ਰੱਬਾ! ਗੂਗਲ ਆਲੇ। ਗੂਗਲ ਦੀ ਗੱਲ ਕਰਕੇ ਮੇਰਾ ਤਾਂ ਮੂੰਹ ਚੋਂ ਵੀ ਗੂਗਲ ਨਿਕਲਣ ਲੱਗ ਪਿਆ ਹੁਣ ਤਾਂ। ਨਹੀਂ, ਹੁਣ ਮੈਂ ਆਫਲਾਈਨ ਹੋ ਜਾਣਾ ਆ। ਜਿਨ੍ਹਾਂ ਨੇ ਗੂਗਲ ਦੀ ਸਾਰੇ ਮਿਸ ਹੋ ਗਏ ਆ, ਪਲੀਜ਼ ਗੋ ਐਂਡ ਵਾਚ ਔਨ YouTube. So I will upload the video in a bit. So I think ਛੇਤੀ ਅਵੇਲੇਬਲ ਹੋ ਜਾਂਦੀ ਹੁੰਦੀ ਆ ਜਦੋਂ ਮੈਂ ਸਟ੍ਰੀਮ ਐਂਡ ਕਰ ਦਿੱਤੀ। So yeah. Google there, I think we talk a lot about Google today. So yeah, I'm gonna go offline, guys, now. Yeah, and ਜਿਹਨੇ miss ਹੋ ਗਿਆ ਜਾਂ ਜਿਹਨੇ ਨਹੀਂ ਜਵਾਬ ਦਿੱਤਾ, I think I have covered all. So go online and you can watch it. Robinhood, to be honest, Robinhood ਮੈਂ war ਨਹੀਂ ਕਰਦਾ ਆ ਬਹੁਤ ਜ਼ਿਆਦਾ। Robinhood ਤੋਂ ਪਰੇ ਰਹੋ। I still got the same thoughts as well with Robinhood. Even it can offer a little recovery now, because ਜਦੋਂ market ਥੋੜੀ steady ਆ, ਜੇ ਥੋੜੀ ਜਿਹੀ market ਦੇ ਵਿੱਚ ਹੁਣ positive note ਤੇ ਆਇਆ, so it will recover Robinhood a little bit as well. But long term, I can't see Robinhood really that good stock to hold. Gala, to be honest, I would suggest Gala for long term. This is what my plan is. ਜਿਹੜਾ ਮੇਰਾ ਆਪਣਾ plan ਹੈ Gala ਦੇ ਬਾਰੇ, ਕਿ I'm keeping it for long term, at least couple of years, because these are something, you know, metaverse and all that, NFTs and things. ਹਲੇ market ਵਿੱਚ ਬਹੁਤ ਜ਼ਿਆਦਾ clearance ਨਹੀਂ ਹੈਗੀ, but I still got these. I think the big thing is ਜਿੰਨੇ ਵੀ metaverse ਤੇ coin ਹੈ, they are very early stage at the moment. So these 4-5 main coins, you get in them and wait for it for a good few years to see the really good positive results. Algorand, ਇਹਨਾਂ ਦੀ earnings ਹੈ ਨਾ Algorand ਦੀਆਂ। ਮੈਨੂੰ ਹੁਣ ਪਤਾ ਨਹੀਂ ਯਾਰ। Algorand. Okay. It's a coin, है ना? I thought it's Algorand is a thingy. Yeah. I can see there's a recovery happening in Algorand, but I can't see really big quantities or anything in Algorand. That's the only thing I can say. There was quite a big sellout happen in Algorand in, let me see, in long run. Obviously 6-month high was 2.37.
So at the moment it's 1.13. So I would say it's a good buy. But ਜੇ ਤੁਸੀਂ loss ਦੇ ਵਿੱਚ ਆ, then it's a good hold. It will recover back. I can see there's a um, there is a recovery coming in the chart. So that's the only thing I can see. But I don't hold this coin, so I don't know much about it actually. But I can see that there is a recovery. So that's the only thing I can see. Okay, guys, I'm gonna go. Definitely Tesla, Rivian, Lucid, Rival, Fisker. So there are few companies are good buy, ਪਰ ਇਹ long term ਚ ਆ ਜਿੰਨੀਆਂ ਵੀ EV stock ਆ ਹੁਣ Neo, Xpeng, all this EV stock is a long term good, it's long term buy. Because of semiconductor shortage ਹੈ ਨਾ ਸਾਰਾ EV market ਜਿਹੜਾ struggle ਕਰਦਾ ਪਿਆ at the moment. So that's why there might be not a big manufacturing happening in EV sector. But the only thing is these companies are getting enough attention now in the market to get the stock lifted. ਤੇ I think 2-3 ਸਾਲ ਤਾਂ ਜਿਹੜੀਆਂ ਛੋਟੀਆਂ ਕੰਪਨੀਆਂ it will be good in them from 2-3 years. 2-3 ਸਾਲ really good, they will make a good profit ਜਦੋਂ ਉਹਨਾਂ ਦੀ ਸਾਰੀ manufacturing proper set ਹੋ ਗਈਆਂ, they are fully manufacturing at a full scale. ਉਸ ਟਾਈਮ ਦੇ ਉੱਤੇ EV ਸੈਕਟਰ ਦਾ ਜਿਹੜਾ ਤੁਹਾਨੂੰ ਬੈਨੀਫਿਟ ਹੋਣਾ ਆ ਐਟ ਦਾ ਮੂਮੈਂਟ ਟੈਸਲਾ ਤੋਂ ਇਲਾਵਾ no other EV sector company ਜਿਹੜੀ ਮੈਨੂਫੈਕਚਰਿੰਗ ਕਰਦੀ ਹੈ full scale ਦੇ ਉੱਤੇ. So yeah, be careful when you buy it. Okay, guys, take care. Then now I'm definitely going offline now. So ਜਿਹਨੇ miss ਹੋ ਗਈ ਆ, you can go on YouTube in a bit and